ਕਿ 1 ਏਕੜ ਦੇ ਵਿੱਚ 12 ਤੋਂ 13 ਫਸਲਾਂ ਬੀਜੀਆਂ ਹੋਈਆਂ ਨੇ, ਤਾਂ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੀ, ਡਰੈਗਨ ਫਾਰਮ ਤਾਂ ਆਪਾਂ ਦੇਖ ਹੀ ਰਹੇ ਹਾਂ, ਹੋਰ ਕਿਹੜੀਆਂ ਕਿਹੜੀਆਂ ਫਸਲਾਂ, ਕਿਹੜੇ ਕਿਹੜੇ ਇੱਥੇ ਫਲ ਜਾਂ ਸਬਜ਼ੀਆਂ ਤੁਹਾਡੇ ਵੱਲੋਂ ਲਗਾਈਆਂ ਹੋਈਆਂ ਨੇ? ਔਰ 10-11 ਤਰ੍ਹਾਂ ਦੀਆਂ ਸਬਜ਼ੀਆਂ, ਮਤਲਬ ਟੋਟਲ ਮਿਲਾ ਕੇ 10-11 ਤਰ੍ਹਾਂ ਦੀਆਂ ਹੈਗੀਆਂ ਫਿਲਹਾਲ ਮੌਜੂਦ ਹੈਗੀਆਂ, ਅਤੇ ਜਿਨ੍ਹਾਂ ਦੇ ਵਿੱਚ ਸਾਡਾ ਕੇਲਾ ਹੈਗਾ, ਅਮਰੂਦ ਔਰ ਪਪੀਤਾ ਵੀ ਹੈਗਾ, ਤਾਂ ਫਿਰ ਅੰਬ ਦੇ ਵੀ ਕੁਛ ਪੌਦੇ ਲੱਗੇ ਹੋਏ ਨੇ, ਫਲਦਾਰ ਦੇ ਵਿੱਚ ਇਹੀ ਆ। ਤਾਂ ਇਹਦੇ ਵਿੱਚ ਫਿਰ ਤੁਸੀਂ ਧਿਆਨ ਕਿਵੇਂ ਰੱਖਦੇ ਹੋ ਕਿ ਹਰ ਇੱਕ ਫਸਲ ਦੀ ਆਪੋ ਆਪਣੀ ਤਸੀਰ ਹੁੰਦੀ ਹੈ, ਆਪੋ ਆਪਣੀ ਉਹਨਾਂ ਨੇ ਮਿੱਟੀ ਲੈਣੀ, ਮੌਸਮ ਲੈਣਾ, ਤੇ ਫਿਰ ਕਿਵੇਂ ਤੁਸੀਂ ਸੋਚਦੇ ਹੋ ਕਿ ਹਾਂ ਇਸ ਫਸਲ ਦੇ ਨਾਲ ਆਹ ਵਾਲੀ ਲਗਾ ਲਈਏ ਤਾਂ ਸਾਨੂੰ ਫਾਇਦਾ ਹੋਵੇਗਾ? ਜਿਸ ਟਾਈਮ ਉਹਦੇ ਲਈ ਅਨੁਕੂਲ ਹੋਵੇ, ਜੇ ਆਪਾਂ ਆਫ ਸੀਜ਼ਨ ਲਾਵਾਂਗੇ ਤਾਂ ਸਾਨੂੰ ਕਿਤੇ ਨਾ ਕਿਤੇ ਦਿੱਕਤਾਂ ਆਉਣਗੀਆਂ, ਕੀੜਾ ਮਕੌੜਾ ਔਰ ਸਾਨੂੰ ਜ਼ਿਆਦਾ ਅਟੈਕ ਵੀ ਜ਼ਿਆਦਾ ਆਊਗਾ ਔਰ ਸਾਨੂੰ ਪ੍ਰੋਡਕਸ਼ਨ ਦੇ ਵਿੱਚ ਵੀ ਫਰਕ ਆਏਗਾ। ਇਹਦੀ ਫਾਰਮਿੰਗ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਲੱਗਦਾ ਕਿ ਬਹੁਤ ਮਿਹਨਤ ਦੀ ਲੋੜ ਹੈਗੀ ਹੈ, ਤਾਂ ਕਿੰਨੀ ਕੁ ਇਸ ਨੂੰ ਦੇਖਭਾਲ ਕਰਨ ਦੀ ਲੋੜ ਪੈਂਦੀ ਹੈ? ਕਾਫੀ ਹੱਦ ਤੱਕ ਵਧੀਆ, ਹਲੇ ਤਾਈਂ ਜਿੰਨਾ ਕੁ ਆਪਾਂ 1.5-2 ਸਾਲਾਂ ਦੇ ਵਿੱਚ ਆਪਾਂ ਸਟੱਡੀ ਕੀਤੀ ਹੈਗੀ ਹੈ ਜਾਂ ਸਾਨੂੰ ਰਿਜ਼ਲਟ ਆਏ ਹੈਗੇ ਆ। ਤਾਂ ਸਰ ਇਸ ਦੇ ਲਈ ਕਿਸ ਤਰੀਕੇ ਦੀ ਖਾਸ ਇਨਵਾਇਰਮੈਂਟ ਦੀ ਲੋੜ ਪੈਂਦੀ ਹੈ, ਕੋਈ ਕਿ ਮਤਲਬ ਹੈ ਕੋਈ ਜ਼ਿਆਦਾ ਗਰਮੀ ਦੇ ਵਿੱਚ ਰਹਿੰਦਾ ਆ ਜਾਂ ਕਿਸ ਤਰੀਕੇ ਦਾ ਮੌਸਮ ਵਿੱਚ ਚੱਲ ਸਕਦਾ? ਮੈਡਮ ਇਹਨੂੰ ਦਰਅਸਲ ਹੈਗਾ ਕਿ ਜਿਹੜਾ ਸੂਟੇਬਲ ਟੈਂਪਰੇਚਰ ਹੈਗਾ 15 ਡਿਗਰੀ ਤੋਂ ਲੈ ਕੇ ਮੈਕਸੀਮਮ 38 ਡਿਗਰੀ ਤੱਕ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV ਪੰਜਾਬ। ਇਸ ਸਮੇਂ ਅਸੀਂ ਹੁਸ਼ਿਆਰਪੁਰ ਦੇ ਬਜਵਾੜਾ ਪਿੰਡ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਕਿ ਕਿਸਾਨ ਦੇ ਫਾਰਮ ਹਾਊਸ ਦੇ ਵਿੱਚ ਮੌਜੂਦ ਹਾਂ, ਜਿਨ੍ਹਾਂ ਦੇ ਵੱਲੋਂ ਇੱਕੋ ਹੀ ਖੇਤ ਦੇ ਵਿੱਚ 1 ਏਕੜ ਇਹਨਾਂ ਦਾ ਖੇਤ ਹੈਗਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਤਕਰੀਬਨ 12 ਤੋਂ 13 ਫਸਲਾਂ ਲਗਾਈਆਂ ਹੋਈਆਂ ਨੇ, ਡਰੈਗਨ ਫਾਰਮ ਹੈ ਇਹਨਾਂ ਦਾ ਅਤੇ ਨਾਲ ਦੀ ਨਾਲ ਹੋਰ ਵੀ ਕਈ ਫਸਲਾਂ ਲਾਈਆਂ ਨੇ। ਤਾਂ ਕਿਸ ਤਰੀਕੇ ਇਹਨਾਂ ਦੇ ਵੱਲੋਂ ਇਹ ਸਾਰੀ ਖੇਤੀ ਕੀਤੀ ਜਾਂਦੀ ਹੈ, ਇਸ ਖੇਤੀ ਮਾਡਲ ਬਾਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਕਿਸਾਨ ਧਰਮਪਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜੋ ਕਿ 7 ਸਾਲ ਵਿਦੇਸ਼ ਦੇ ਵਿੱਚ ਲਗਾ ਚੁੱਕੇ ਨੇ, ਤਾਂ ਵਿਦੇਸ਼ ਤੋਂ ਪਰਤ ਕੇ ਉਹਨਾਂ ਦੇ ਵੱਲੋਂ ਆਪਣੀ ਫਾਰਮਿੰਗ ਸ਼ੁਰੂ ਕੀਤੀ ਗਈ ਹੈ, ਤਾਂ ਕਿਸ ਤਰੀਕੇ ਉਹ ਫਾਰਮਿੰਗ ਕਰਦੇ ਨੇ, ਕਿਸ ਤਰੀਕੇ ਉਹ ਮੰਡੀਆਂ ਦੇ ਵਿੱਚ ਇਸਨੂੰ ਵੇਚਦੇ ਨੇ, ਕਿਸ ਤਰੀਕੇ ਮਾਰਕੀਟ ਡੀਲਿੰਗ ਹੈ, ਉਹ ਸਾਰੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਧਰਮਪਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੁਹਾਡਾ ਵੀ ਔਰ ਤੁਹਾਡੀ ਟੀਮ ਦਾ ਵੀ ਸਾਡੇ ਫਾਰਮ ਚਾਂਸ ਬਹੁਤ ਬਹੁਤ ਜੀ ਹੈ ਇਹਨੂੰ। ਹਾਂਜੀ, ਤਾਂ ਸਰ ਮੈਂ ਜਦੋਂ ਸ਼ੁਰੂਆਤ ਕੀਤੀ ਸੀ ਕਿ 1 ਏਕੜ ਦੇ ਵਿੱਚ 12 ਤੋਂ 13 ਫਸਲਾਂ ਬੀਜੀਆਂ ਹੋਈਆਂ ਨੇ, ਤਾਂ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੀ, ਡਰੈਗਨ ਫਾਰਮ ਤਾਂ ਆਪਾਂ ਦੇਖ ਹੀ ਰਹੇ ਹਾਂ, ਹੋਰ ਕਿਹੜੀਆਂ ਕਿਹੜੀਆਂ ਫਸਲਾਂ, ਕਿਹੜੇ ਕਿਹੜੇ ਇੱਥੇ ਫਲ ਜਾਂ ਸਬਜ਼ੀਆਂ ਤੁਹਾਡੇ ਵੱਲੋਂ ਲਗਾਈਆਂ ਹੋਈਆਂ ਨੇ? ਮੈਡਮ ਇਹਦੇ ਵਿੱਚ ਟੋਟਲ ਮੈਨੂੰ ਲੱਗਦਾ ਕਿ 4-5 ਤਰ੍ਹਾਂ ਦੇ ਤਾਂ ਫਰੂਟ ਹੋਣਗੇ ਔਰ 10-11 ਤਰ੍ਹਾਂ ਦੀਆਂ ਸਬਜ਼ੀਆਂ, ਮਤਲਬ ਟੋਟਲ ਮਿਲਾ ਕੇ 10-11 ਤਰ੍ਹਾਂ ਦੀਆਂ ਹੈਗੀਆਂ ਫਿਲਹਾਲ ਮੌਜੂਦ ਹੈਗੀਆਂ, ਅਤੇ ਜਿਨ੍ਹਾਂ ਦੇ ਵਿੱਚ ਸਾਡਾ ਕੇਲਾ ਹੈਗਾ, ਅਮਰੂਦ ਔਰ ਪਪੀਤਾ ਵੀ ਹੈਗਾ, ਤਾਂ ਫਿਰ ਅੰਬ ਦੇ ਵੀ ਕੁਛ ਪੌਦੇ ਲੱਗੇ ਹੋਏ ਨੇ, ਫਲਦਾਰ ਦੇ ਵਿੱਚ ਇਹੀ ਆ। ਅਤੇ ਜਿੱਦਾਂ ਸਬਜ਼ੀਆਂ ਦੀ ਗੱਲ ਕਰੀਏ ਤਾਂ ਜਿੱਦਾਂ ਲਸਣ ਵਗੈਰਾ ਹੋ ਗਿਆ, ਲਸਣ ਫਿਰ ਗੋਭੀ ਹੋ ਗਈ, ਮੂਲੀ ਹੋ ਗਈ, ਪਾਲਕ, ਧਨੀਆ ਅਤੇ ਬੰਦ ਗੋਭੀ, ਫੁੱਲ ਗੋਭੀ ਅਤੇ ਮੇਥੀ, ਚੁਕੰਦਰ ਔਰ ਘੀਆ ਵਗੈਰਾ, ਮਤਲਬ ਇਸ ਤਰ੍ਹਾਂ ਦੀਆਂ ਕਾਫੀ ਸਬਜ਼ੀਆਂ ਹੈਗੀਆਂ ਜਿਹੜੀਆਂ ਡੇਲੀ ਰੂਟੀਨ 'ਚ ਬਣਨ ਵਾਲੀਆਂ ਹੈਗੀਆਂ ਜਾਂ ਯੂਜ਼ ਹੋਣ ਵਾਲੀਆਂ ਹੈਗੀਆਂ। ਹਾਂਜੀ, ਤਾਂ ਸਰ ਜਿੱਦਾਂ ਮੈਂ ਗੱਲ ਕੀਤੀ ਸੀਗੀ ਕਿ ਆਪਾਂ ਮੈਂ ਤੁਹਾਨੂੰ ਗੱਲ ਕਰ ਰਹੀ ਸੀ ਕਿ ਬਹੁਤ ਸਾਰੀਆਂ ਫਸਲਾਂ ਤੁਸੀਂ 1 ਏਕੜ ਦੇ ਵਿੱਚ ਲਗਾਈਆਂ ਹੋਈਆਂ ਨੇ, ਤਾਂ ਇਹਦੇ ਵਿੱਚ ਫਿਰ ਤੁਸੀਂ ਧਿਆਨ ਕਿਵੇਂ ਰੱਖਦੇ ਹੋ ਕਿ ਹਰ ਇੱਕ ਫਸਲ ਦੀ ਆਪੋ ਆਪਣੀ ਤਸੀਰ ਹੁੰਦੀ ਹੈ, ਆਪੋ ਆਪਣੀ ਉਹਨਾਂ ਨੇ ਮਿੱਟੀ ਲੈਣੀ, ਮੌਸਮ ਲੈਣਾ, ਤੇ ਫਿਰ ਕਿਵੇਂ ਤੁਸੀਂ ਸੋਚਦੇ ਹੋ ਕਿ ਹਾਂ ਇਸ ਫਸਲ ਦੇ ਨਾਲ ਆਹ ਵਾਲੀ ਲਗਾ ਲਈਏ ਤਾਂ ਸਾਨੂੰ ਫਾਇਦਾ ਹੋਵੇਗਾ, ਨਾਲ ਦੀ ਨਾਲ ਚੱਲ ਸਕੇਗੀ? ਨਹੀਂ, ਕਿਉਂਕਿ ਮੈਡਮ ਜਿੰਨੀਆਂ ਕੁ ਫਸਲਾਂ ਹੈ ਨਾ ਇਹ ਸੀਜ਼ਨਲ ਵਾਈਜ਼ ਠੰਡ ਦੇ ਵਿੱਚ ਮੋਸਟਲੀ ਹੋ ਜਾਂਦੀਆਂ ਹੈਗੀਆਂ ਸਾਰੀਆਂ, ਮਤਲਬ ਅਸੀਂ ਫਸਲ ਦੀ ਜਾਂ ਟਾਈਮ ਦੀ ਉਸੇ ਵੇਲੇ ਚੋਣ ਕਰੀਦੀ ਹੈਗੀ ਆ ਕਿ ਜਿਸ ਟਾਈਮ ਉਹਦੇ ਲਈ ਅਨੁਕੂਲ ਹੋਵੇ,
ਜੇ ਆਪਾਂ ਆਕਸੀਜਨ ਲਾਵਾਂਗੇ ਤਾਂ ਸਾਨੂੰ ਕਿਤੇ ਨਾ ਕਿਤੇ ਦਿੱਕਤਾਂ ਆਉਣਗੀਆਂ, ਕੀੜਾ ਮਕੌੜਾ, ਔਰ ਸਾਨੂੰ ਜ਼ਿਆਦਾ ਅਟੈਕ ਵੀ ਜ਼ਿਆਦਾ ਆਊਗਾ ਔਰ ਸਾਨੂੰ ਪ੍ਰੋਡਕਸ਼ਨ ਦੇ ਵਿੱਚ ਵੀ ਫਰਕ ਆਏਗਾ। ਜਦੋਂ ਆਪਾਂ ਸੀਜ਼ਨਲੀ ਕੋਈ ਵੀ ਫਸਲ ਲਾਵਾਂਗੇ ਤਾਂ ਸਾਨੂੰ ਜਿਹੜੇ ਚੈਲੇਂਜ ਹੈਗੇ ਆ ਜਿਹੜੇ ਕੁਦਰਤ ਵੱਲੋਂ ਉਹ ਬਹੁਤ ਘੱਟ ਫੇਸ ਕਰਨੇ ਪੈਣਗੇ। ਇਸੇ ਕਰਕੇ ਅਸੀਂ ਕੋਸ਼ਿਸ਼ ਕਰੀਦੀ ਕਿ ਆਪਾਂ ਆਫ ਸੀਜ਼ਨਲ ਕੋਈ ਵੀ ਚੀਜ਼ ਨਾ ਲਾਈ ਜਾਵੇ ਆਪਣੇ ਫਾਰਮ ਦੇ ਵਿੱਚ ਕਿ ਸਾਨੂੰ ਔਕੜਾਂ ਨਾ ਆਉਣ ਜ਼ਿਆਦੀਆਂ। ਹਾਂਜੀ, ਤਾਂ ਸਰ ਜਿੱਦਾਂ ਆਪਾਂ ਦੇਖਦੇ ਹੁੰਦੇ ਹਾਂ ਕਿ ਹਰ ਇੱਕ ਫਸਲ ਨੂੰ ਆਪਣੇ ਆਪਣੇ ਤਰੀਕੇ ਦੀ ਮਿੱਟੀ ਦੀ ਲੋੜ ਪੈਂਦੀ ਹੈ, ਕਿਸੇ ਨੂੰ ਮਿੱਟੀ ਥੋੜ੍ਹੀ ਨਮੀ ਵਾਲੀ ਚਾਹੀਦੀ ਹੈ, ਕਿਸੇ ਨੂੰ ਕਿਸੇ ਤਰੀਕੇ ਦੀ ਚਾਹੀਦੀ ਹੈ, ਇਨਵਾਇਰਮੈਂਟ ਦਾ ਜਿਸ ਤਰੀਕੇ ਸਾਫ਼ ਹੁੰਦਾ ਉਵੇਂ ਹੀ ਮਿੱਟੀ ਦਾ ਵੀ ਹੁੰਦਾ, ਤਾਂ ਕਿ ਸਾਰਿਆਂ ਨੂੰ ਮਿੱਟੀ ਵੀ ਇੱਕੋ ਤਰ੍ਹਾਂ ਦੀ ਚਾਹੀਦੀ ਹੁੰਦੀ ਹੈ ਇਸ ਦੇ ਵਿੱਚ? ਮੈਡਮ, ਸਬਜ਼ੀਆਂ ਮੋਸਟਲੀ ਹਰ ਜਿੱਥੇ ਇੱਕ ਤਰ੍ਹਾਂ ਦੀ ਸਬਜ਼ੀ ਲੱਗਦੀ ਉੱਥੇ ਬਾਕੀ ਮਤਲਬ ਸਭ ਤਰ੍ਹਾਂ ਦੀਆਂ ਸਬਜ਼ੀਆਂ ਲੱਗ ਜਾਂਦੀਆਂ ਲਗਭਗ। ਜਿੱਦਾਂ ਬਾਗਬਾਨੀ ਲਈ ਹੁੰਦਾ ਕਈ ਵਾਰੀ ਕਿਸੇ ਨੂੰ ਰੇਤਲੀ ਮਿੱਟੀ ਜਾਂ ਦੋਮਟ ਮਿੱਟੀ ਇਸ ਤਰ੍ਹਾਂ ਦੀ ਆਪਸ਼ਨਲ ਮਤਲਬ ਉਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ, ਬਟ ਸਬਜ਼ੀਆਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਨਹੀਂ। ਬਸ ਉੱਥੇ ਕੀ ਫਰਕ ਪੈਂਦਾ ਵਾ ਪ੍ਰੋਡਕਸ਼ਨ ਦੇ ਵਿੱਚ ਜਾਂ ਫਰੂਟ ਦੀ ਕੁਆਲਿਟੀ 'ਤੇ ਫਰਕ ਪੈਂਦਾ ਹੈਗਾ, ਬਸ ਇੰਨਾ ਹੀ ਫਰਕ ਹੈਗਾ, ਹੋਰ ਸਾਰੇ ਬੰਨੇ ਜਾਂਦੀਆਂ ਹੈਗੀਆਂ ਸਬਜ਼ੀਆਂ ਵਗੈਰਾ। ਹਾਂਜੀ, ਤਾਂ ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ, ਮੈਂ ਚਾਹਾਂਗੀ ਕਿ ਤੁਸੀਂ ਜਿੱਦਾਂ ਆਪਾਂ ਪਿੱਛੇ ਦੇਖ ਰਹੇ ਹਾਂ ਕੇਲੇ ਲੱਗੇ ਹੋਏ ਆ ਅਤੇ ਡਰੈਗਨ ਫਰੂਟ ਲੱਗਿਆ ਹੋਇਆ, ਤਾਂ ਹੋਰ ਅੱਗੇ ਅੱਗੇ ਆਪਾਂ ਨਾਲ ਦੀ ਨਾਲ ਚੱਲਦੇ ਰਹਿੰਦੇ ਹਾਂ ਅਤੇ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਵੀ ਦੱਸਦੇ ਰਹਿੰਦੇ ਹਾਂ ਕਿ ਕਿਹੜੀ ਕਿਹੜੀ ਸਬਜ਼ੀ ਲੱਗੀ ਹੋਈ ਹੈ ਇੱਥੇ। ਅਤੇ ਮੈਡਮ, ਜਿੱਦਾਂ ਪਿੱਛੇ ਤੁਸੀਂ ਦੇਖਿਆ ਕੇਲਾ ਲੱਗਾ ਵਾ, ਨਾਲੇ ਅਮਰੂਦ ਲੱਗੇ ਹੈਗੇ ਆ, ਤਾਂ ਪਪੀਤੇ ਦੀ ਪਲਾਂਟੇਸ਼ਨ ਅਸੀਂ ਆਹ ਪਿਛਲੇ ਮਹੀਨੇ ਹੀ ਕੀਤੀ ਹੈਗੀ ਆ, ਅਤੇ ਜਿੱਦਾਂ ਆਪਾਂ ਅੱਗੇ ਜਾਂਦੇ ਰਹਾਂਗੇ ਤਾਂ ਸਾਨੂੰ ਅਲੱਗ ਅਲੱਗ ਸਬਜ਼ੀਆਂ ਔਰ ਬੂਟੇ ਸਾਨੂੰ ਦੇਖਦੇ ਰਹਿਣੇ ਹੈਗੇ ਜੀ। ਤਾਂ ਸਰ ਜਿੱਦਾਂ ਆਪਾਂ ਡਰੈਗਨ ਫਰੂਟ ਦੀ ਗੱਲ ਕਰੀਏ ਤਾਂ ਡਰੈਗਨ ਫਰੂਟ ਇੱਕ ਖਾਸ ਕਿਸਮ ਦੀ ਬਹੁਤ ਮਤਲਬ ਸਪੈਸ਼ਲ ਫਰੂਟ ਆਪਾਂ ਇਸਨੂੰ ਕਹਿ ਸਕਦੇ ਹਾਂ, ਕਿਉਂਕਿ ਘੱਟ ਵੱਧ ਹੀ ਇੱਥੇ ਲੋਕ ਜਿਹੜੇ ਨੇ ਇਸਨੂੰ ਬੀਜਦੇ ਹੈਗੇ ਨੇ, ਤਾਂ ਇਹਦੀ ਖਾਸੀਅਤ ਕਿਸ ਤਰੀਕੇ ਦੀ ਹੈਗੀ ਹੈ? ਕਿਉਂਕਿ ਇਹ ਫਲ ਕਾਫੀ ਇਹਦੀ ਫਾਰਮਿੰਗ ਦੇ ਵਿੱਚ ਵੀ ਤੁਹਾਨੂੰ ਲੱਗਦਾ ਕਿ ਸਾਨੂੰ ਲੱਗਦਾ ਕਿ ਬਹੁਤ ਮਿਹਨਤ ਦੀ ਲੋੜ ਹੈਗੀ ਹੈ, ਤਾਂ ਕਿੰਨੀ ਕੁ ਇਸਨੂੰ ਦੇਖਭਾਲ ਕਰਨ ਦੀ ਲੋੜ ਪੈਂਦੀ ਹੈ? ਮੈਡਮ, ਇਹ ਇੱਕ ਤਾਂ ਹੈ ਨਾ ਜਿੱਦਾਂ ਇਹ ਵਰਾਇਟੀ ਦਾ ਪਹਿਲਾਂ ਮੈਂ ਗੱਲ ਕਰ ਲਵਾਂ ਕਿ ਜਿੱਦਾਂ ਸਾਇਮ ਰੈੱਡ ਇਹਨੂੰ ਸੀ ਵਰਾਇਟੀ ਦੇ ਨਾਲ ਇਹਨੂੰ ਜਾਣਦੇ ਹੈਗੇ, ਮਤਲਬ ਇਹਦੇ ਜਿੱਥੇ ਦੀ ਮੈਂ ਦੇਖੇ ਜਿੰਨੇ ਕੁ ਫਾਰਮਾਂ 'ਚ ਲੱਗਾ ਹੈਗਾ, ਤਾਂ ਇਹਦੇ ਇੱਕ ਤਾਂ ਰਿਜ਼ਲਟ ਵਧੀਆ ਨੇ ਔਰ ਫਰੂਟ ਸਾਈਜ਼ ਔਰ ਕੁਆਲਿਟੀ ਔਰ ਪ੍ਰੋਡਕਸ਼ਨ ਵਾਈਜ਼ ਔਰ ਮਾਰਕੀਟ ਦੇ ਵਿੱਚ ਇਹਦੀ ਹੈਗੀ ਪਕੜ ਥੋੜ੍ਹੀ ਜਿਹੀ ਬਾਕੀ ਵਰਾਇਟੀਆਂ ਨਾਲ ਗੱਲ ਕਰੋ। ਨਹੀਂ ਤਾਂ ਕਈ ਵਰਾਇਟੀਆਂ ਫਾਰਮ ਲੱਗੇ ਆ ਜਿਨ੍ਹਾਂ ਦੇ ਵਿੱਚ ਸਾਈਜ਼ ਛੋਟਾ ਰਹਿ ਜਾਂਦਾ ਹੈਗਾ, ਜਾਂ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਜਿੱਦਾਂ ਫੰਗਸ ਜ਼ਿਆਦਾ ਆਉਂਦੀ ਹੈਗੀ ਆ, ਜਾਂ ਗਰਮੀ ਜਾਂ ਸਰਦੀ ਨੂੰ ਟੋਲਰੈਂਸ ਹੈ ਜਿਹੜੀ ਟੈਂਪਰੇਚਰ ਦੀ ਹੈਗੀ ਉਹ ਬਹੁਤ ਘੱਟ ਹੈਗੀ ਆ, ਅਤੇ ਇਹਦੀ ਵਰਾਇਟੀ ਮਤਲਬ ਵਧੀਆ ਹੈਗੇ। ਜਿੱਦਾਂ ਮੈਂ ਕਹਿੰਦਾ ਮਤਲਬ ਫਾਰਮਰ ਦੇ ਹੱਕ ਨੂੰ ਇਹ ਵਰਾਇਟੀ ਕਾਫੀ ਹੱਦ ਤੱਕ ਵਧੀਆ, ਹਾਲੇ ਤਾਈਂ ਜਿੰਨਾ ਕੁ ਆਪਾਂ 1.5-2 ਸਾਲਾਂ ਦੇ ਵਿੱਚ ਆਪਾਂ ਸਟੱਡੀ ਕੀਤੀ ਹੈਗੀ ਆ ਜਾਂ ਸਾਨੂੰ ਰਿਜ਼ਲਟ ਆਏ ਹੈਗੇ ਆ। ਅਤੇ ਦੂਸਰਾ ਫਿਰ ਇਹ ਗੱਲ ਕਰੀਏ ਜਿੱਦਾਂ ਇਹ ਪਹਿਲੇ 10 ਕੁ ਜਿਹੜੇ ਸੁਪਰ ਫਰੂਟ ਹੁੰਦੇ ਆ ਉਹਨਾਂ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਕਿ ਇਹਦੇ ਹੈਲਥ ਬੈਨੀਫਿਟ ਵੀ ਬਹੁਤ ਨੇ, ਔਰ ਦੂਸਰਾ ਜੇ ਆਪਾਂ ਇਹਨੂੰ ਡੇਲੀ ਬੇਸ 'ਤੇ ਇਹਨੂੰ ਕੰਜ਼ਿਊਮ ਕੀਤਾ ਜਾਵੇ ਤਾਂ ਜਿੱਦਾਂ ਹੁਣ ਡੇਂਗੂ ਵੇਲੇ ਬੰਦਿਆਂ ਨੂੰ ਪ੍ਰੋਬਲਮ ਆ ਜਾਂਦੀ ਆ, ਪਲੇਟ ਸੈਲਸ ਘੱਟ ਜਾਂਦੇ ਹੈਗੇ ਆ, ਤਾਂ ਉਹ ਪ੍ਰੋਬਲਮਾਂ ਨਹੀਂ ਆ ਜਾਂਦੀਆਂ। ਅਤੇ ਲੋਕ ਹੁਣ ਉਲਟਾ ਕਰਦੇ ਹੈਗੇ, ਜਦੋਂ ਕੁ ਕੀ ਕਹਿ ਦਿੰਦੇ ਆ ਬਿਮਾਰੀ ਆ ਜਾਂਦੀ ਉਦੋਂ ਹੀ ਫਰੂਟ ਖਾਣਾ ਚਾਲੂ ਕਰਦੇ। ਮੈਂ ਕਹਿੰਦਾ ਕਿ ਜੇ ਪਹਿਲਾਂ ਤੋਂ ਹੀ ਅਸੀਂ ਇਹਨਾਂ ਚੀਜ਼ਾਂ 'ਤੇ ਫੋਕਸ ਕਰੀਏ ਤਾਂ ਸਾਨੂੰ ਜਿਹੜਾ ਡਾਕਟਰਾਂ ਨੂੰ ਆਪਾਂ ਪੈਸਾ ਦੇਣਾ ਹੈਗਾ ਉਹ ਨਾ ਦੇ ਕੇ ਵੀ ਬਚਿਆ ਜਾ ਸਕਦਾ ਹੈਗਾ, ਕਿਉਂਕਿ ਕਾਫੀ ਤਰ੍ਹਾਂ ਦੇ ਫਰੂਟ ਆਉਂਦੇ ਹੈਗੇ, ਇਹੀ ਨਹੀਂ ਕਿ ਡਰੈਗਨ ਫਰੂਟ ਹੀ ਹੈਗਾ, ਕਾਫੀ ਤਰ੍ਹਾਂ ਦੇ ਫਰੂਟ ਆ ਜਿਨ੍ਹਾਂ ਦਾ ਹੈਲਥ ਬੈਨੀਫਿਟ ਬਹੁਤ ਨੇ ਅਤੇ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਇਮਿਊਨਿਟੀ ਸਿਸਟਮ ਜਦੋਂ ਸਾਡਾ ਸਟਰੋਂਗ ਹੋਏਗਾ ਤਾਂ ਬਿਮਾਰੀਆਂ ਦੇ ਲੜਨ ਦੇ ਨਾਲ ਸਾਡੀ ਜਿਹੜੀ ਹੈਗੀ ਆ ਸ਼ਕਤੀ ਹੈਗੀ ਉਹ ਬਣੀ ਰਹੂਗੀ, ਬਿਮਾਰੀਆਂ ਘੱਟ ਆਉਣਗੀਆਂ ਸਾਨੂੰ। ਤਾਂ ਸਰ ਇਸ ਦੇ ਲਈ ਕਿਸ ਤਰੀਕੇ ਦੀ ਖਾਸ ਇਨਵਾਇਰਮੈਂਟ ਦੀ ਲੋੜ ਪੈਂਦੀ ਹੈ? ਕੋਈ ਕੀ ਮਤਲਬ ਹੈ, ਕੋਈ ਜ਼ਿਆਦਾ ਗਰਮੀ ਦੇ ਵਿੱਚ ਰਹਿੰਦਾ ਆ ਜਾਂ ਕਿਸ ਤਰੀਕੇ ਦਾ ਮੌਸਮ ਵਿੱਚ ਚੱਲ ਸਕਦਾ? ਨਹੀਂ ਮੈਡਮ, ਇਹਨੂੰ ਦਰਅਸਲ ਹੈਗਾ ਕਿ ਜਿਹੜਾ ਸੂਟੇਬਲ ਟੈਂਪਰੇਚਰ ਹੈਗਾ 15 ਡਿਗਰੀ ਤੋਂ ਲੈ ਕੇ ਮੈਕਸੀਮਮ 38 ਡਿਗਰੀ ਤੱਕ ਦੇ ਵਿੱਚ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਜੇ ਆਪਣੇ ਇੱਥੇ ਇੱਦਾਂ ਦਾ ਇਨਵਾਇਰਮੈਂਟ ਰਹੇ ਤਾਂ ਇਹਦੇ ਵਰਗੀ ਮੈਂ ਕਹਿੰਦਾ ਕਿ ਫਸਲ ਕੋਈ ਨਹੀਂ ਹੈਗੀ। ਬਟ ਆਪਣੇ ਐਕਸਟ੍ਰੀਮ ਠੰਡ ਵੀ ਜ਼ਿਆਦਾ ਪੈਂਦੀ ਹੈਗੀ ਔਰ ਸਰਦੀ ਵੀ ਜ਼ਿਆਦਾ ਪੈਂਦੀ ਔਰ ਤੀਸਰੀ ਬਾਰਿਸ਼ ਵੀ ਜਦੋਂ ਪੈਂਦੀਆਂ ਤਾਂ ਬਾਰਿਸ਼ਾਂ ਵੀ ਬੇਮੌਸਮੀਆਂ ਪੈਂਦੀਆਂ ਹੈਗੀਆਂ ਉਦੋਂ ਵੀ ਪ੍ਰੋਬਲਮਾਂ ਆਉਂਦੀਆਂ ਹੈਗੀਆਂ। ਮਤਲਬ ਕਿਤੇ ਨਾ ਕਿਤੇ ਉਹ ਇਹਨੂੰ ਟਾਈਮ ਟੂ ਟਾਈਮ ਹੈ ਨਾ ਇਹਨੂੰ ਵਿੱਚ ਕਹਿ ਦਿੰਦੇ ਕਿ ਝਟਕਾ ਜਿਹੜਾ ਲੱਗਦਾ ਹੈਗਾ ਵਾ ਅਤੇ ਉਹ ਵਾ ਉਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈਗੀ ਸਾਨੂੰ, ਕੋਈ ਠੰਡ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ। ਬਾਕੀ ਜੇ ਦੋ ਆਪਾਂ ਰੁੱਤਾਂ ਨਘਾ ਵੀ ਦੇਈਏ ਜਾਂ ਕਿਸੇ ਤਰ੍ਹਾਂ ਕੱਢ ਵੀ ਲਈਏ, ਜਦੋਂ ਠੰਡ ਆਉਂਦੀ ਆ ਠੰਡ ਦੇ ਵਿੱਚ ਕਿਸੇ ਦਾ ਬਸ ਨਹੀਂ ਚੱਲਦਾ ਹੈਗਾ ਅਤੇ ਉਹਦੇ ਵਿੱਚ ਫਿਰ ਜ਼ਿਆਦਾ ਡੈਮੇਜ ਵੀ ਹੁੰਦਾ ਔਰ ਪ੍ਰੋਬਲਮ ਵੀ ਆਉਂਦੀ ਆ। ਮਤਲਬ ਪਿਛਲੇ ਇਹ ਸਾਲ ਕਈ ਫਾਰਮਰਾਂ ਦੇ ਘੱਟੋ ਘੱਟ 50 ਤੋਂ ਲੈ ਕੇ 70% ਵੀ ਫਾਰਮ ਜਿਹੜੇ ਹੈਗੇ ਆ ਡੈਮੇਜ ਹੋਏ ਹੈਗੇ ਫੰਗਸ ਦੇ ਨਾਲ। ਤੁਸੀਂ ਕਿਵੇਂ ਖਿਆਲ ਰੱਖਦੇ ਹੋ ਇਹਦਾ, ਕਿਉਂਕਿ ਮੈਂ ਸੁਣਿਆ ਕਿ ਬਹੁਤ ਜ਼ਿਆਦਾ ਜਦੋਂ ਸਰਦੀ ਪੈਂਦੀ ਹੈ ਪੌਦੇ ਬਿਲਕੁਲ ਹੀ ਡੈਮੇਜ ਹੋ ਜਾਂਦੇ ਆ ਤਾਂ ਫਿਰ ਦੁਬਾਰਾ ਬੀਜਣੇ ਪੈਂਦੇ ਆ ਇਹਨਾਂ ਨੂੰ? ਨਹੀਂ ਮੈਡਮ, ਡੈਮੇਜ ਦਾ ਮਤਲਬ ਕੀ ਹੁੰਦਾ ਕਿ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਵੀ ਆ ਕਿ ਕੈਨੋਪੀ ਇਹਦੀ ਘਟਾਉਣੀ ਪੈ ਜਾਂਦੀ ਸਾਨੂੰ ਫਿਰ, ਕਿਉਂ ਜਦੋਂ ਡੈਮੇਜ ਹੁੰਦੀ ਸਾਨੂੰ ਕਟਿੰਗ ਉਹ ਕਰਨੀ ਪੈਂਦੀ ਆ ਉਹ ਰਿਕਵਰ ਨਹੀਂ ਹੋ ਪਾਉਂਦੀ ਆ ਅਤੇ ਇਸ ਕਰਕੇ ਫਿਰ ਜਿੱਦਾਂ ਜਿੱਦਾਂ ਇਹਨੂੰ ਫੰਗਸ ਲੱਗਣੀ ਆ ਸਾਨੂੰ ਉੰਨੀਆਂ ਉੰਨੀਆਂ ਬ੍ਰਾਂਚਾਂ ਕੱਟਣੀਆਂ ਪੈਂਦੀਆਂ ਵਾ ਅਤੇ ਉਸੇ ਕਰਕੇ ਫਿਰ ਪਲਾਂਟੇਸ਼ਨ ਵੀ ਕਈ ਵਾਰੀ ਪੂਰਾ ਥੱਲੇ ਤੱਕ ਵੀ ਡੈਮੇਜ ਹੋ ਜਾਂਦਾ ਵਾ। ਉਸ ਕੰਡੀਸ਼ਨ ਦੇ ਵਿੱਚ ਸਾਨੂੰ ਫਿਰ ਨਵੀਂ ਪਲਾਂਟੇਸ਼ਨ ਦੀ ਲੋੜ ਪੈਂਦੀ ਹੈ। ਵੈਸੇ ਜੇ ਫੰਗਸ ਨਾ ਪਵੇ ਤਾਂ ਸਾਨੂੰ ਘੱਟੋ ਘੱਟ 10-15 ਸਾਲ ਨਵੀਂ ਪਲਾਂਟੇਸ਼ਨ ਦੀ ਲੋੜ ਨਹੀਂ ਪੈਂਦੀ ਹੈਗੀ। ਅਤੇ ਸਰ ਇਹਨਾਂ ਨੂੰ ਜਿਹੜਾ ਤੁਸੀਂ ਲਗਾਏ ਹੋਏ ਨੇ ਕਿੰਨੀ ਕੁ ਦੇਰ ਹੋ ਚੁੱਕੀ ਹੈ, ਕਿੰਨੇ ਕੁ ਫਲ ਦੇ ਚੁੱਕੇ ਨੇ ਹੁਣ ਤੱਕ? ਮੈਡਮ ਇਹਨਾਂ ਨੂੰ 2.5 ਸਾਲ ਹੋ ਚੱਲੇ ਆ ਅਤੇ ਸਾਡੀ ਦੂਸਰੀ ਹਾਰਵੈਸਟ ਹੈ। ਪਿਛਲੇ ਸਾਲ 7 ਕੁਇੰਟਲ ਆਈ ਸੀਗੀ ਤਾਂ ਇਸ ਸਾਲ ਦਾ ਅਸੀਂ ਕੋਈ ਹਿਸਾਬ ਦਾ ਹਲੇ ਜੋੜਿਆ ਨਹੀਂ ਹੈਗਾ ਅਤੇ ਆ ਲਾਸਟ ਹਾਰਵੈਸਟ ਤੋਂ ਬਾਅਦ ਜੋੜਾਂਗੇ ਉਹਦਾ ਅਤੇ ਮੈਨੂੰ ਲੱਗਦਾ ਉਮੀਦ ਹੈਗੀ ਆ ਕਿ ਉਹ ਵੀ ਵਧੀਆ ਹੀ ਹੋਏਗਾ। ਹਾਂਜੀ। ਤਾਂ ਸਰ ਇਹਨੂੰ ਪਾਣੀ ਦੇਣ ਦੇ ਵਿੱਚ ਫਿਰ ਕੁਛ ਅਲੱਗ ਤੋਂ ਹੁੰਦਾ ਆ ਕਿ ਇੰਨਾ ਪਾਣੀ ਇਹਨੂੰ ਦੇਣਾ ਆ, ਇਸ ਤੋਂ ਜ਼ਿਆਦਾ ਨਹੀਂ ਦੇਣਾ, ਇਸ ਤੋਂ ਘੱਟ ਨਹੀਂ ਦੇਣਾ? ਮੈਡਮ ਇਹਨੂੰ ਹੁੰਦੀ ਹੈ ਕਿ ਵੈਸੇ ਤਾਂ ਪਾਣੀ ਦੀ ਰਿਕੁਆਇਰਮੈਂਟ ਬਹੁਤ ਘੱਟ ਹੈਗੀ ਇਹਨੂੰ, ਜਿੱਦਾਂ ਕਣਕ ਝੋਨੇ ਨਾਲੋਂ ਜਿਹੜੀ ਕਹਿ ਦਈਏ ਕਿ ਪਾਣੀ ਦੀ ਰਿਕੁਆਇਰਮੈਂਟ ਬਹੁਤ ਘੱਟ ਹੈਗੀ ਆ ਅਤੇ ਬਾਕੀ ਆਪਾਂ ਇਹਨਾਂ ਨੂੰ ਡ੍ਰਿਪ ਸਿਸਟਮ ਕੀਤਾ ਹੈਗਾ ਵਾ। ਟਾਈਮ ਟੂ ਟਾਈਮ ਅਸੀਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਣੀ ਇੱਕ ਨਮੀ ਬਣਾਈ ਰੱਖੀ ਦੀ ਹੈਗੀ ਆ ਕਿ ਇੰਨਾ ਇੱਦਾਂ ਨਹੀਂ ਹੈਗਾ ਕਿ ਸਾਨੂੰ ਝੋਨੇ ਵਾਂਗੂ ਪਾਣੀ ਖੜ੍ਹਾ ਕਰਕੇ ਰੱਖਣਾ ਕਿ ਪੂਰਾ ਗਿੱਲਾ ਕਰਕੇ ਰੱਖਣਾ। ਜੇ ਆਪਾਂ ਇਹਨੂੰ ਮਹੀਨਾ ਡੇਢ ਮਹੀਨਾ ਜੇ ਪਾਣੀ ਨਾ ਵੀ ਲਾਈਏ ਤਾਂ ਵੀ ਇਹ ਬੂਟਾ ਇੰਨੀ ਛੇਤੀ ਮਰਦਾ ਨਹੀਂ, ਕਿਉਂਕਿ ਆਪਣੇ ਵਿੱਚ ਪਾਣੀ ਇਹ ਸਟੋਰ ਇੰਨਾ ਕੁ ਕਰ ਲੈਂਦਾ ਕਿ 2-3 ਮਹੀਨੇ ਇਹ ਸਰਵਾਈਵ ਕਰ ਸਕਦਾ ਪਾਣੀ ਤੋਂ ਬਗੈਰ। ਹਾਂਜੀ। ਅੱਛਾ, ਅਤੇ ਜਿੱਦਾਂ ਆਪਾਂ ਝੋਨੇ ਦੀ ਕਣਕ ਦੀ ਗੱਲ ਕਰੀਏ ਨਾ, ਆਮ ਤੌਰ 'ਤੇ ਜ਼ਿਆਦਾਤਰ ਪੰਜਾਬ ਦੇ ਵਿੱਚ ਉਹੀ ਫਸਲ ਹੁੰਦੀ ਹੈ, ਜ਼ਿਆਦਾਤਰ ਕਿਸਾਨ ਉਹੀ ਪਰਸਿਊ ਕਰਦੇ ਰਹਿੰਦੇ ਆ, ਤਾਂ ਲੱਗਦਾ ਕਿ ਇਹ ਫਾਇਦੇਮੰਦ ਹੋ ਸਕਦੀ ਹੈ ਜੇ ਬਾਕੀ ਕਿਸਾਨ ਵੀ ਇਸ ਤਰੀਕੇ ਦੀ ਕੁਝ ਹੋਰ ਅਲੱਗ ਫਸਲ ਬੀਜਣਗੇ ਤਾਂ? ਮੈਡਮ ਜਿੱਦਾਂ ਹੁਣ ਝੋਨੇ 'ਤੇ MSP ਹੈਗੀ ਆ, ਕਣਕ 'ਤੇ MSP ਹੈਗੀ ਆ, ਜੇ ਥੋੜ੍ਹੀ ਜਿਹੀ ਕਿਉਂਕਿ ਇਹਦੇ ਵਿੱਚ ਲਾਗਤ ਥੋੜ੍ਹੀ ਜਿਹੀ ਜ਼ਿਆਦਾ ਆ ਜਾਂਦੀ ਹੈ ਕਿ ਜਿਹੜਾ ਨੋਰਮਲ ਕਿਸਾਨ ਜਾਂ ਕਹਿੰਦੇ ਕਿ ਜਿਨ੍ਹਾਂ ਦਾ ਬਜਟ ਹੈ ਨਹੀਂ ਉਹ ਕਿਤੇ ਨਾ ਕਿਤੇ ਥੋੜ੍ਹਾ ਡਰਦੇ ਆ ਇਹਦੇ ਤੋਂ, ਅਤੇ ਜੇ ਥੋੜ੍ਹੀ ਸਰਕਾਰ ਇਹਦੇ ਵਿੱਚ ਹੈਲਪ ਕਰੇ ਤਾਂ ਫਾਰਮਰਾਂ ਨੂੰ ਕੁਛ ਸਬਸਿਡੀ ਹੋ ਗਈ ਜਾਂ ਕੁਛ ਹੈਲਪ ਕਰ ਦੇਵੇ ਇਹਦੇ ਵਿੱਚ ਤਾਂ ਕਾਫੀ ਬੰਦੇ ਜਿੱਦਾਂ ਝੋਨਾ ਕਣਕ ਮੱਕੀ ਤੋਂ ਦੂਸਰਾ ਕਰ ਸਕਦੇ, ਚੱਕਰ ਤੋਂ ਨਿਕਲ ਸਕਦੇ। ਹਾਂਜੀ। ਤਾਂ ਸਰ ਜਿੱਦਾਂ ਤੁਸੀਂ ਕਿਹਾ ਕਿ ਇਸ ਦੇ ਵਿੱਚ ਲਾਗਤ ਬਹੁਤ ਆਉਂਦੀ ਹੈ, ਮੈਂ ਉਸ ਬਾਰੇ ਵੀ ਜਾਣਨਾ ਚਾਹਾਂਗੀ, ਤੁਹਾਡਾ ਕਿੰਨਾ ਕੁ ਖਰਚਾ ਆ ਗਿਆ ਸੀ ਇਸ ਨੂੰ ਲਗਾਉਣ ਦੇ ਵਿੱਚ, ਕਿਉਂਕਿ ਪ੍ਰੋਪਰ ਪਿੱਲਰਸ ਵੀ ਆਪਾਂ ਲਗਾਉਣੇ ਹੁੰਦੇ ਆ, ਤਾਂ ਕਿਸ ਤਰੀਕੇ ਤੁਸੀਂ ਇਹਨਾਂ ਦੀ ਪਲਾਂਟੇਸ਼ਨ ਕੀਤੀ ਹੈ, ਕਿੰਨਾ ਕੁ ਖਰਚਾ ਆਇਆ? ਮੈਡਮ ਇਹ ਤੋਂ ਖਰਚੇ ਦੀ ਗੱਲ ਕਰੀਏ ਤਾਂ ਸਾਡਾ ਮੋਟਾ ਮੋਟੀ ਮੰਨ ਕੇ ਚੱਲੀਏ ਤਾਂ 8 ਲੱਖ ਦਾ ਤਾਂ ਸਾਨੂੰ ਉੱਦਾਂ ਪਤਾ ਕਿ ਹਿਸਾਬ ਸਾਰਾ ਫੈਂਸਿੰਗ ਡ੍ਰਿਪ ਔਰ ਪਿੱਲਰ ਔਰ ਪਲਾਂਟਸ ਵਗੈਰਾ ਸਾਰਾ ਕੁਛ ਐਡ ਕੀਤਾ ਜਾਵੇ ਤਾਂ 8 ਲੱਖ ਦੇ ਆਸ ਪਾਸ ਸਾਡਾ ਮੋਟਾ ਮੋਟੀ ਖਰਚਾ ਆ ਗਿਆ। ਜਿਹੜੇ ਨਿੱਕੇ ਛੋਟੇ ਖਰਚੇ ਹੈਗੇ ਆ ਆਪਾਂ 1-1.5 ਸਾਲ ਤੱਕ ਜਦੋਂ ਤੱਕ ਫਰੂਟਿੰਗ ਜੋੜਦੇ ਹਾਂ ਅਤੇ ਸਾਨੂੰ ਇਹ 10-11 ਲੱਖ ਦੇ ਵਿੱਚ ਇਹਦੀ ਕੋਸਟ ਆ ਜਾਂਦੀ ਹੈਗੀ ਜਦੋਂ ਕਿ ਇਹਨੇ ਸਾਨੂੰ ਫਰੂਟ ਦੇਣਾ ਚਾਲੂ ਕਰਨਾ ਹੈਗਾ। ਹਾਂਜੀ।
ਤੇ ਸਰ ਇਸ ਜਿਹੜੇ ਆਪਾਂ ਪਿਲਰਸ ਵੇਖ ਰਹੇ ਹਾਂ, ਖਾਸ ਤਰੀਕੇ ਦੇ ਪਿਲਰਸ ਹੁੰਦੇ ਆ, ਜ਼ਿਆਦਾਤਰ ਡਰੈਗਨ ਫਾਰਮ ਜਿਹੜੇ ਡਰੈਗਨ ਫਾਰਮ ਕਰਦੇ ਆ ਉਹ ਜ਼ਰੂਰ ਇਸ ਨੂੰ ਯੂਜ਼ ਕਰਦੇ ਆ, ਤੇ ਪਿਲਰਸ ਵਗੈਰਾ ਖਾਸ ਬਣਵਾਉਣੇ ਪੈਂਦੇ ਆ ਕਿਤੋਂ? ਹਾਂਜੀ ਮੈਡਮ, ਇਹ ਜਿਹੜੇ ਹੈਗੇ ਆ ਪ੍ਰੀਕਾਸਟ ਕੁਆਲਿਟੀ ਦੇ ਪੋਲਸ ਹੁੰਦੇ ਹਨ, ਕਿਉਂਕਿ ਸਾਨੂੰ ਨੋਰਮਲ ਪੋਲ ਜਿੱਦਾਂ ਆਪਾਂ ਬੌਂਡਰੀ 'ਚ ਯੂਜ਼ ਕਰਦੇ ਹੈਗੇ ਹਾਂ, ਨੋਰਮਲ ਪੋਲਸ ਆਪਾਂ ਜੇ ਯੂਜ਼ ਕਰਾਂਗੇ ਤਾਂ ਇਹ 2-4 ਸਾਲ ਜਾਂ 5 ਸਾਲਾਂ ਬਾਅਦ ਜਾਂ ਤਾਂ ਲੋਡ ਦੇ ਨਾਲ ਜਾਂ ਤਾਂ ਉਹਦੀ ਕੁਆਲਿਟੀ ਉਸ ਹਿਸਾਬ ਦੀ ਹੁੰਦੀ ਆ ਅਤੇ ਉਹ ਖਰਾਬ ਹੋ ਜਾਣਗੇ। ਅਤੇ ਇਹ ਜਿਹੜੀ ਕੁਆਲਿਟੀ ਹੈਗੀ ਆ ਅਤੇ ਇਹ ਘੱਟੋ ਘੱਟ ਇਹਨਾਂ ਦੀ 20-25 ਸਾਲ ਇਹਨਾਂ ਦੀ ਆਪਣੀ ਲਾਈਫ ਹੈਗੀ ਆ, ਜਿਹੜੀ ਸਾਨੂੰ ਜਿਹੜੇ ਸਪਲਾਇਰ ਨੇ ਦਿੱਤੇ ਸੀਗੇ ਉਹਦੀ ਇਸ ਤਰ੍ਹਾਂ ਦੀ ਗਰੰਟੀ ਦਿੱਤੀ ਗਈ ਹੈ ਸਾਨੂੰ ਕਿ 20-25 ਸਾਲ ਮੇਰੀ ਗਰੰਟੀ ਹੈਗੀ ਆ ਤਾਂ ਉਸ ਤੋਂ ਵੱਧ ਚੱਲਣਗੇ ਇਹ। ਅਤੇ ਇਸੇ ਕਰਕੇ ਜਦੋਂ ਵੀ ਆਪਾਂ ਨਵਾਂ ਬਾਗ ਲਾਉਂਦੇ ਹਾਂ ਅਸੀਂ ਆਪ ਨਾ ਬਣਾ ਕੇ, ਕਈ ਬੰਦੇ ਖੁਦ ਵੀ ਬਣਾਉਂਦੇ ਆ ਪਰ ਕਿਤੇ ਨਾ ਕਿਤੇ ਲੇਬਰ ਦੀ ਕਹਿ ਦਈਏ ਆਪਾਂ ਕਮੀ ਕਰਕੇ ਜਾਂ ਸਾਡੀ ਆਪਾਂ ਮਸਾਲਾ ਘੱਟ ਵੱਧ ਪਾ ਦਿੰਦੇ ਹਾਂ ਤਾਂ ਉਹਦੇ ਕਰਕੇ ਫਿਰ ਉਹ ਕਿਤੇ ਨਾ ਕਿਤੇ ਜੇ ਇੱਕ ਪੋਲ ਵੀ ਸਾਡਾ ਡੈਮੇਜ ਹੋ ਗਿਆ ਜਾਂ 5 ਸਾਲਾਂ ਬਾਅਦ ਜਾਂ 4 ਸਾਲਾਂ ਬਾਅਦ ਤਾਂ ਸਾਨੂੰ ਘੱਟੋ ਘੱਟ 4-5 ਹਜ਼ਾਰ ਰੁਪਏ ਦਾ ਜਿਹੜੀ ਬੂਟੇ 'ਤੇ ਮਿਹਨਤ ਆਈ ਹੋਣੀ ਆ ਉਹ ਅਲੱਗ ਤੋਂ, ਅਤੇ ਇੰਨਾ ਕੁ ਨੁਕਸਾਨ ਹੋ ਜਾਣਾ ਜਿਹੜੀ ਸਾਨੂੰ ਪ੍ਰੋਡਕਸ਼ਨ ਦੀ ਲੋਸ ਹੋਣੀ ਆ ਉਹ ਅਲੱਗ ਤੋਂ। ਤਾਂ ਸਰ ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਖਾਸ ਕਿਸਮ ਦੇ ਡਰੈਗਨ ਫਰੂਟ ਜਿਹੜੇ ਨੇ ਬੀਜੇ ਹੋਏ ਨੇ, ਇੱਕ ਅਲੱਗ ਜਿਹੜੀ ਇਹਦੇ ਵਿੱਚ ਵੀ ਵੈਰਾਈਟੀਜ਼ ਹੁੰਦੀਆਂ ਨੇ, ਤਾਂ ਇਹ ਵੈਰਾਈਟੀ ਤੁਸੀਂ ਕਿਤੋਂ ਬਾਹਰੋਂ ਮੰਗਵਾਈ ਹੋਈ ਹੈ ਜਾਂ ਪੰਜਾਬ ਦੇ ਵਿੱਚ ਆਮ ਤੌਰ 'ਤੇ ਮਿਲ ਜਾਂਦੀ ਹੈ? ਮੈਡਮ ਹਾਲੇ ਵੀ ਜਿਹੜੇ ਪਲਾਂਟਿੰਗ ਮਟੀਰੀਅਲ ਆ ਨਾ ਇਹਦਾ ਬਹੁਤ ਘੱਟ ਹੈਗਾ ਪੰਜਾਬ ਦੇ ਵਿੱਚ ਵੀ, ਅਤੇ ਅਸੀਂ ਜਿੱਦਾਂ ਹੈਦਰਾਬਾਦ ਤੋਂ ਮੰਗਵਾਈ ਸੀਗੀ ਇਹ ਡੈਕਨ ਐਗਜ਼ੋਟਿਕ ਬੋਲ ਕੇ ਸ਼੍ਰੀ ਨਿਵਾਸਨ ਨਾਮ ਮਸ਼ਹੂਰ ਹੈਗਾ ਉਹਨਾਂ ਦਾ, ਅਤੇ ਉਹਨਾਂ ਤੋਂ ਪਲਾਂਟ ਮੰਗਵਾਏ ਸੀ, ਵਰਾਇਟੀ ਵੀ ਵਧੀਆ ਨਿਕਲੀ ਹੈ ਔਰ ਇਹਨਾਂ ਦੀ ਗਰੋਥ ਤੁਹਾਨੂੰ ਸਾਹਮਣੇ ਦਿਖਦੀ ਹੈਗੀ ਆ, ਵਧੀਆ ਗਰੋਥ ਵੀ ਵਧੀਆ ਪ੍ਰੋਡਕਸ਼ਨ ਵੀ ਵਧੀਆ। ਹਾਂਜੀ ਤਾਂ ਸਰ ਜਿੱਦਾਂ ਤੁਸੀਂ ਕਿਹਾ ਕਿ ਇਹਦੇ ਉੱਪਰ ਜੇ ਆਪਾਂ ਮੋਟੇ ਮੋਟੇ ਖਰਚੇ ਦੀ ਗੱਲ ਕਰੀਏ ਤਾਂ 8-9 ਲੱਖ ਦੇ ਵਿੱਚ ਵਿੱਚ ਲੱਗ ਜਾਂਦਾ, ਤਾਂ ਕਦੋਂ ਤੱਕ ਇਹ ਪੂਰਾ ਹੋਣਾ ਸ਼ੁਰੂ ਹੋ ਜਾਏਗਾ? ਕਿਉਂਕਿ ਜ਼ਿਆਦਾਤਰ ਕਿਸਾਨ ਤਾਂ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਫਸਲੀ ਚੱਕਰ 'ਚ ਨੇ, ਉਹਨਾਂ ਨੂੰ ਤਾਂ ਉਹਦੀ ਦਿੱਕਤ ਰਹਿੰਦੀ ਹੈ, ਅਤੇ ਜੇ ਕੋਈ ਇਸ ਨੂੰ ਲਾਉਣਾ ਚਾਹੁੰਦਾ ਆ ਤਾਂ ਕਦੋਂ ਤੱਕ ਉਹਦੀ ਕੋਸਟਿੰਗ ਪੂਰੀ ਹੋ ਸਕਦੀ ਹੈ? ਮੈਡਮ ਇਹ ਕੋਸਟਿੰਗ ਉਸ ਫਾਰਮਰ ਦੀ ਆਪਣੀ ਮਿਹਨਤ ਦੇ ਉੱਪਰ ਡਿਪੈਂਡ ਕਰਦੀ ਹੈਗੀ ਆ, ਜਿੱਦਾਂ ਸਾਨੂੰ ਲੱਗਦਾ ਕਿ ਸਾਡੇ ਹੁਣ 2-2.5 ਸਾਲਾਂ ਦੇ ਵਿੱਚ ਪੂਰੇ ਹੋ ਜਾਣੇ ਆ, ਕਈਆਂ ਬੰਦਿਆਂ ਦੇ ਉਲਟੇ ਵੀ ਹੋ ਗਏ ਆ ਕਿ 10-15 ਲੱਖ ਹੋਰ ਉੱਪਰ ਲੱਗ ਗਿਆ ਉਹਨਾਂ ਦੇ, ਹਾਲੇ ਤਾਂ ਪੂਰੇ ਨਹੀਂ ਹੋਏ ਹੈਗੇ, ਮਤਲਬ ਕਹਿਣ ਦਾ ਮਤਲਬ ਇਨਕਮ ਤਾਂ ਆਈ ਨਹੀਂ ਹੈਗੀ ਆ, ਉਸ ਤੋਂ ਬਾਅਦ ਉਹਨਾਂ ਨੂੰ ਨਵੀਂ ਪਲਾਂਟੇਸ਼ਨ ਔਰ ਫਿਰ ਉਹਨੂੰ ਸੁਰਜੀਤ ਕਰਨ ਵਾਸਤੇ ਦੁਬਾਰਾ ਉਹਨਾਂ ਨੂੰ ਮਿਹਨਤ ਕਰਨੀ ਪੈ ਰਹੀ ਆ, ਹਾਲੇ ਤਾਂ ਉਹਨਾਂ ਦੇ ਕਈਆਂ ਦੇ ਫਰੂਟ ਵੀ ਨਹੀਂ ਆਇਆ, ਜਾਂ ਆਉਂਦਾ ਤਾਂ ਬਹੁਤ ਘੱਟ ਆਉਂਦਾ ਹੈਗਾ, ਮਤਲਬ ਇਸ ਤਰ੍ਹਾਂ ਇਹ ਸਾਰਾ ਕੁਛ ਮਿਹਨਤ ਔਰ ਕਿਸਮਤ ਕਹਿ ਲਈ ਆਪਾਂ ਉਹਦੇ 'ਤੇ ਬਹੁਤ ਚੀਜ਼ਾਂ ਨਿਰਭਰ ਕਰਦੀਆਂ ਹੈਗੀਆਂ। ਤਾਂ ਸਰ ਮੈਂ ਚਾਹੁੰਦੀ ਹਾਂ ਕਿ ਆਪਾਂ ਥੋੜ੍ਹਾ ਹੁਣ ਡਰੈਗਨ ਫਰੂਟਸ ਆਪਾਂ ਦੇਖ ਲਏ ਨੇ, ਇਸ ਤੋਂ ਅੱਗੇ ਆਪਾਂ ਥੋੜ੍ਹਾ ਹੋਰ ਅੱਗੇ ਚੱਲਦੇ ਹਾਂ ਕਿ ਜਿਹੜੇ ਜਿਹੜੇ ਹੈਗੇ ਨੇ ਉਹਨਾਂ ਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਈਏ ਕਿ ਹੋਰ ਕਿਹੜੇ ਕਿਹੜੇ ਇੱਥੇ ਤੁਸੀਂ ਲਗਾਏ ਹੋਏ ਆ ਨਾਲ ਦੀ ਨਾਲ। ਮੈਡਮ ਅੱਗੇ ਹੁਣ ਇਸ ਤੋਂ ਬਾਅਦ ਵਿੱਚ ਜਿੰਨਾ ਕੁ ਇਹ, ਕਿਉਂਕਿ ਇਹਦੇ ਵਿੱਚ 10 ਕੁ ਫੁੱਟ ਦਾ ਪੂਰੇ ਫਾਰਮ ਦੇ ਵਿੱਚ 10-10 ਫੁੱਟ ਦਾ ਰੋ ਦੇ ਵਿੱਚ ਡਿਸਟੈਂਸ ਹੈਗਾ, ਗੈਪ ਹੈਗਾ ਵਾ, ਅਤੇ ਅਸੀਂ ਉਹਨੂੰ ਨਾ ਖੁੱਲ੍ਹਾ ਨਾ ਛੱਡ ਕੇ ਜਾਂ ਖਾਲੀ ਨਾ ਛੱਡ ਕੇ ਅਸੀਂ ਉਹਨਾਂ ਦੇ ਵਿੱਚ ਇੰਟਰਕ੍ਰੋਪਿੰਗ ਹਰ ਸਾਲ ਕਰੀਦੀ ਹੈਗੀ ਆ, ਅਤੇ ਘੱਟੋ ਘੱਟ ਜਦੋਂ ਫਰੂਟਿੰਗ ਹੁੰਦੀ ਆ ਉਦੋਂ ਹੀ ਆਪਾਂ ਇਹਨੂੰ ਖਾਲੀ ਛੱਡੀਦਾ ਹੈਗਾ। ਜਿੱਦਾਂ ਇਹ ਮੈਡਮ ਹੁਣ ਫੁੱਲ ਗੋਭੀ ਹੋ ਗਈ ਆ, ਅਤੇ ਅੱਗੇ ਜਿੱਦਾਂ ਬੰਦ ਗੋਭੀ ਆ ਜਾਂਦੀ ਹੈਗੀ ਆ, ਅਤੇ ਬੰਦ ਗੋਭੀ ਤੋਂ ਬਾਅਦ ਚੁਕੰਦਰ ਆ ਜਾਂਦੀ ਆ, ਚੁਕੰਦਰ ਤੋਂ ਬਾਅਦ ਫਿਰ ਮੇਥੀ, ਫਿਰ ਇਸ ਤਰ੍ਹਾਂ ਮਟਰ ਹੋ ਗਏ ਸਾਡੇ, ਫਿਰ ਮੂਲੀਆਂ ਵਗੈਰਾ, ਫਿਰ ਧਨੀਆ, ਪਾਲਕ, ਇਸ ਤਰ੍ਹਾਂ ਮਤਲਬ ਕਾਫੀ ਫਸਲਾਂ ਲੱਗੀਆਂ, ਘੀਆ ਵਗੈਰਾ ਵੀ ਲੱਗੀ ਹੈਗੀ ਵਿੱਚ, ਮਤਲਬ ਸਬਜ਼ੀਆਂ ਜਿਹੜੀਆਂ ਹੈਗੀਆਂ ਸਾਡੀਆਂ ਲੋੜ ਦੇ ਮੁਤਾਬਿਕ ਕਾਫੀ ਸਬਜ਼ੀਆਂ ਹੈਗੀਆਂ, ਕੋਈ ਇੰਨੇ ਮਤਲਬ ਇੱਕੋ ਹੀ ਫਾਰਮ ਦੇ ਵਿੱਚ ਇੰਨੀਆਂ ਸਬਜ਼ੀਆਂ ਕੋਈ ਲਾਉਂਦਾ ਨਹੀਂ ਹੈਗਾ, ਮਤਲਬ ਫਿਰ ਵੀ ਆਪਾਂ ਕੋਸ਼ਿਸ਼ ਕੀਤੀ ਹੈਗੀ ਆਪਣੇ ਵੱਲੋਂ ਕਿ ਸਾਰੀਆਂ ਫਸਲਾਂ ਸਬਜ਼ੀਆਂ ਜਾਂ ਫਲ ਫਰੂਟ ਆਪਾਂ ਕੋਸ਼ਿਸ਼ ਕੀਤੀ ਆ ਉਗਾਉਣ ਦੀ ਇਹਨਾਂ ਨੂੰ। ਹਾਂਜੀ
ਤਾਂ ਸਰ ਜਿੱਦਾਂ ਆਪਾਂ ਤੁਸੀਂ ਕਿਹਾ ਕਿ ਤੁਸੀਂ ਇੰਟਰਕ੍ਰੋਪਿੰਗ ਕੀਤੀ ਹੋਈ ਹੈ, ਜ਼ਿਆਦਾਤਰ ਜਿਹੜੇ ਵਿੱਚ ਵਿੱਚ ਜਿਹੜੇ ਗੈਪ ਹੁੰਦੇ ਨੇ ਉਹ ਗੈਪ ਛੱਡੇ ਨਹੀਂ ਹੋਏ, ਨਾਲ ਦੀ ਨਾਲ ਤੁਸੀਂ ਸਬਜ਼ੀਆਂ ਲਗਾ ਦਿੱਤੀਆਂ, ਤਾਂ ਇਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਦੂਸਰੀ ਫਸਲ ਨੂੰ, ਜਾਂ ਫਿਰ ਜਿੱਦਾਂ ਡਰੈਗਨ ਫਾਰਮ ਨੂੰ ਹੋ ਜਾਏ ਜਾਂ ਫਿਰ ਹੋਰ ਜਿਹੜੀ ਦੂਸਰੀ ਫਸਲ ਲੱਗੀ, ਕੋਈ ਨੁਕਸਾਨ ਹੁੰਦਾ ਇਸ ਚੀਜ਼ ਦਾ? ਨਹੀਂ ਮੈਡਮ, ਕਿਉਂਕਿ ਨੁਕਸਾਨ ਤਾਂ ਸਾਨੂੰ ਐਕਸਿਸ ਪਾਣੀ, ਜੇ ਜ਼ਿਆਦਾ ਪਾਣੀ ਲਗਾਵਾਂਗੇ, ਕਿਉਂਕਿ ਪਾਣੀ ਲਈ ਆਲਰੇਡੀ ਅਸੀਂ ਇਹਨਾਂ ਨੂੰ ਡ੍ਰਿਪ ਸਿਸਟਮ ਦਿੱਤਾ ਹੋਇਆ ਵਾ, ਔਰ ਬਾਕੀ ਜਿਹੜੀਆਂ ਸਬਜ਼ੀਆਂ ਵਗੈਰਾ ਹੈਗਾ ਉਹਨਾਂ ਨੂੰ ਓਪਨ ਇਰੀਗੇਸ਼ਨ ਹੁੰਦੀ ਹੈਗੀ ਆ, ਤਾਂ ਓਪਨ ਇਰੀਗੇਸ਼ਨ ਦੇ ਨਾਲ ਉਹਨਾਂ ਨੂੰ ਅਲੱਗ ਪਾਣੀ ਲੱਗਦਾ, ਡਰੈਗਨ ਨੂੰ ਅਲੱਗ ਲੱਗਦਾ, ਅਤੇ ਦੂਸਰਾ ਆਪਾਂ ਕੋਸ਼ਿਸ਼ ਕਰੀ ਦੀਆਂ ਕਿ ਇਹ ਤੋਂ ਜ਼ਿਆਦਾ ਉੱਚੀਆਂ ਜਿਹੜੀਆਂ ਸਰਦੀਆਂ ਦੇ ਵਿੱਚ ਇਹ ਤੋਂ ਜਿਹੜੀਆਂ ਜ਼ਿਆਦਾ ਉੱਚੀਆਂ ਫਸਲਾਂ ਜਾਂਦੀਆਂ ਹੈਗੀਆਂ ਉਹ ਨਾ ਲਾਈਆਂ ਜਾਣ, ਜਿੱਦਾਂ ਗੰਨਾ ਹੋ ਗਿਆ, ਗੰਨਾ ਕਾਫੀ ਉੱਚਾ ਚੱਲ ਜਾਂਦਾ ਔਰ ਫਿਰ ਉਹ ਜਿਹੜਾ ਝਾੜ ਵੀ ਬਹੁਤ ਵੱਡਾ ਕਰ ਲੈਂਦਾ ਹੈਗਾ, ਅਤੇ ਗੰਨਾ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਪੋਸੀਬਲ ਨਹੀਂ ਹੈਗਾ, ਟਰਾਈ ਕਰਾਂਗੇ ਫਿਰ ਇਸ ਵਾਰ ਵੀ, ਅਤੇ ਥੋੜ੍ਹਾ ਜਿਹਾ ਟ੍ਰਾਇਲ ਕਰਕੇ ਨੁਕਸਾਨ ਹੁੰਦਾ ਹੈ ਉਹਦਾ ਕੁਛ ਫਾਇਦਾ ਹੁੰਦਾ ਹੈਗਾ ਇਹਨੂੰ, ਅਤੇ ਵੈਸੇ ਹਾਲੇ ਤਾਂ ਸਾਨੂੰ ਇੱਦਾਂ ਦੀ ਕੋਈ ਫਸਲ ਨਹੀਂ ਮਿਲੀ ਜਿਹੜੀ ਇਹਨੂੰ ਨੁਕਸਾਨ ਕਰਦੀ ਹੋਵੇ। ਹਾਂਜੀ। ਅੱਛਾ ਸਰ, ਜਿੱਦਾਂ ਤੁਸੀਂ ਸਰਦੀਆਂ ਦੇ ਵਿੱਚ ਦੱਸਿਆ ਕਿ ਵਿੱਚ ਸਬਜ਼ੀਆਂ ਲਗਾਈਆਂ ਹੋਈਆਂ ਨੇ, ਗੋਭੀ, ਪਾਲਕੀਆਂ, ਜਿਹੜੀਆਂ ਸਬਜ਼ੀਆਂ ਹੁੰਦੀਆਂ ਸਰਦੀਆਂ ਦੀਆਂ ਹੁੰਦੀਆਂ, ਗਰਮੀਆਂ ਦੇ ਵਿੱਚ ਫਿਰ ਤੁਸੀਂ ਕਿਹੜੀ ਕਿਹੜੀ ਇਹਦੇ ਵਿੱਚ ਕ੍ਰੋਪ ਲਗਾ ਲੈਂਦੇ ਹੋ? ਮੈਡਮ, ਗਰਮੀਆਂ ਦੇ ਵਿੱਚ ਵੀ ਇਸ ਤਰ੍ਹਾਂ ਜਿੱਦਾਂ ਹੋ ਗਈ ਮੱਕੀ ਹੋ ਗਈ, ਮੱਕੀ ਹੋ ਗਈ, ਫਿਰ ਆਹ ਦਾਲਾਂ ਵਗੈਰਾ ਹੋ ਗਈਆਂ, ਜਿੱਦਾਂ ਪਿਛਲੀ ਵਾਰੀ ਮਾਂਹ ਔਰ ਮੂੰਗੀ ਲਾਈ ਸੀ ਅਸੀਂ, ਅਤੇ ਮਸਰ ਵੀ ਲਾਏ ਸੀਗੇ, ਮਤਲਬ ਇਸ ਤਰ੍ਹਾਂ ਦੀਆਂ ਕਾਫੀ ਸਬਜ਼ੀਆਂ ਹੈਗੀਆਂ, ਗੋਭੀ ਉਦੋਂ ਵੀ ਲੱਗ ਜਾਂਦੀ, ਮੂਲੀਆਂ ਵੀ ਲੱਗ ਜਾਂਦੀਆਂ ਹੈਗੀਆਂ, ਮਤਲਬ ਇਹੀ ਚੀਜ਼ਾਂ ਹੈਗੀਆਂ, ਮਤਲਬ ਸੀਜ਼ਨਲ ਵਾਈਜ਼ ਆਪਾਂ ਥੋੜ੍ਹੀਆਂ ਥੋੜ੍ਹੀਆਂ ਲਾਉਂਦੇ ਰਹੀਦਾ ਹੈਗਾ। ਹਾਂਜੀ। ਅੱਛਾ ਸਰ, ਜਿੱਦਾਂ ਮੈਂ ਇੱਥੇ ਪਹੁੰਚੀ ਨਾ, ਤੁਹਾਨੂੰ ਫਾਰਮ ਹਾਊਸ ਵਿਜ਼ਿਟ ਕਰਨ ਵੀ ਪਹੁੰਚੇ ਹੋਏ ਸੀਗੇ ਲੋਕ, ਤਾਂ ਕੀ ਲੋਕ ਇੱਥੋਂ ਹੀ ਖਰੀਦ ਲੈਂਦੇ ਨੇ ਜਾਂ ਤੁਸੀਂ ਡਾਇਰੈਕਟ ਡੀਲਿੰਗ ਕਰਦੇ ਹੋ ਜਾਂ ਫਿਰ ਮੰਡੀ ਦੇ ਵਿੱਚ ਵੀ ਲੈ ਕੇ ਜਾਂਦੇ ਹੋ ਆਪਣੀਆਂ ਫਸਲਾਂ? ਮੈਡਮ, ਅਸੀਂ ਕੋਸ਼ਿਸ਼ ਕਰੀ ਦੀ ਆ ਕਿ ਜਿੰਨਾ ਕੁ ਫਰੂਟ ਆਪਣੇ ਮਤਲਬ ਮਾਧਿਅਮ ਰਾਹੀਂ ਵਿਕ ਜਾਵੇ ਤਾਂ ਵਧੀਆ ਹੁੰਦਾ ਹੈਗਾ, ਅਤੇ ਕਸਟਮਰ ਬਹੁਤ ਆ ਵੀ ਜਾਂਦੇ ਹੈਗੇ ਆ, ਅਤੇ ਜਦੋਂ ਮੰਡੀ ਕੁਛ ਡਿਮਾਂਡ ਹੁੰਦੀ ਹੈਗੀ ਆਪਾਂ ਮੰਡੀ ਵੀ ਆਪਾਂ ਦੇ ਰਹੇ ਹੈਗੇ ਆ, ਮਤਲਬ ਬਟ ਕੋਸ਼ਿਸ਼ ਆਪਣਾ ਫੋਕਸ ਇਹੀ ਹੈ ਕਿ ਆਪਣੇ ਥਰੂ ਵਿਕ ਜਾਵੇ ਤਾਂ ਵਧੀਆ ਹੈਗੀ, ਆਪਣਾ ਇੱਕ ਨੈਟਵਰਕ ਬਣ ਜਾਵੇ 2-4 ਸਾਲ ਦੇ ਵਿੱਚ ਕਿ ਸਾਨੂੰ ਮੰਡੀ ਲੈ ਕੇ ਜਾਂ ਦਰ ਦਰ ਜਾਂ ਇੱਧਰ ਕਿਤੇ ਦੂਸਰੇ ਸ਼ਹਿਰਾਂ 'ਚ ਨਾ ਲੈ ਕੇ ਜਾਣਾ ਪਵੇ ਤਾਂ ਵਧੀਆ ਹੈ। ਅੱਛਾ, ਤੁਹਾਨੂੰ ਲੱਗਦਾ ਕਿ ਇਹ ਡਾਇਰੈਕਟ ਡੀਲਿੰਗ ਦਾ ਜ਼ਿਆਦਾ ਫਾਇਦਾ ਹੁੰਦਾ ਆ, ਕੋਈ ਮਿਡਲ ਮੈਨ ਨਹੀਂ ਰਹਿ ਜਾਂਦਾ, ਕੋਈ ਸਾਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ, ਤੁਹਾਨੂੰ ਲੱਗਦਾ ਕਿ ਜੇ ਇਸ ਤਰੀਕੇ ਦਾ ਹੋ ਜਾਏ ਤਾਂ ਜ਼ਿਆਦਾ ਫਾਇਦਾ ਹੈਗਾ? ਹਾਂਜੀ ਮੈਡਮ, ਕਿਉਂਕਿ ਜਦੋਂ ਅਸੀਂ ਡਾਇਰੈਕਟ ਵੇਚਣਾ ਹੈਗਾ ਅਤੇ ਕਸਟਮਰ ਨੂੰ ਉਹਦੇ ਵਿੱਚ ਜ਼ਿਆਦਾ ਬੈਨੀਫਿਟ ਹੁੰਦਾ ਵਾ, ਸਾਨੂੰ ਇੱਕ ਬੈਨੀਫਿਟ ਇਹੀ ਹੁੰਦਾ ਕਿ ਸਾਡਾ ਫਰੂਟ ਜਿਹੜਾ ਹੈਗਾ ਡਾਇਰੈਕਟ ਕਸਟਮਰ ਨੂੰ ਪਹੁੰਚ ਜਾਂਦਾ, ਬਟ ਕਸਟਮਰ ਨੂੰ ਇਹਦੇ ਵਿੱਚ ਘੱਟੋ ਘੱਟ 50-60 ਰੁਪਏ ਉਹਦੇ ਬਚ ਜਾਂਦੇ ਹੈਗੇ ਆ ਡਾਇਰੈਕਟ ਫਾਰਮਰ ਤੋਂ ਲੈਣ ਲਈ, ਕਿਉਂਕਿ ਜਦੋਂ ਫਾਰਮਰ ਨੇ ਪਹਿਲਾਂ ਮੰਡੀ ਲੈ ਕੇ ਜਾਣੀ ਆ ਅਤੇ ਮੰਡੀਓ ਜਦੋਂ ਫਿਰ ਉਹਨੇ ਮਿਡਲ ਮੈਨ ਨੇ ਲੈਣੀ ਹੈਗੀ ਆ ਤਾਂ ਉਹਨੇ ਆਪਣੇ ਮਾਰਜਨ ਔਰ ਆਪਣੇ ਖਰਚੇ ਉਹਨੇ ਅਕਸਰ ਉਹਨੇ ਵੀ ਮਿਹਨਤ ਕਰਨੀ ਹੈਗੀ, ਉਹਨੇ ਵੀ ਰੱਖਣੇ ਹੀ ਹੈਗੇ ਆ, ਅਤੇ ਫਿਰ ਉਹਦੇ ਕਰਕੇ ਸਾਨੂੰ ਨਾ 30-40 ਰੁਪਏ ਜਦੋਂ ਇੱਕ ਪੀਕ ਲੈਵਲ ਹੁੰਦਾ ਸਬਜ਼ੀਆਂ ਦਾ ਜਾਂ ਡਿਮਾਂਡ ਜ਼ਿਆਦਾ ਹੁੰਦੀ ਉਸ ਵੇਲੇ ਸਾਨੂੰ 40-40, 50-60 ਰੁਪਏ ਵੀ ਕਿਲੋ ਦੇ ਪਿੱਛੇ ਮਹਿੰਗੇ ਮਿਲ ਜਾਂਦੀ ਹੈਗੀ ਚੀਜ਼, ਅਤੇ ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜਨਤਾ ਨੂੰ ਵੀ ਮੇਰੀ ਐਡਵਾਈਸ ਹੈਗੀ ਆ ਕਿ ਡਾਇਰੈਕਟ ਫਾਰਮਰਾਂ ਤੋਂ ਲਿਆ ਜਾਵੇ, ਕਿ ਆਪਾਂ ਪੈਕਿੰਗ ਦੇ ਪਿੱਛੇ ਹੀ ਨਾ ਦੌੜੀਏ ਕਿ ਆਪਾਂ ਪੈਕਿੰਗ ਬਹੁਤ ਵਧੀਆ ਵਾ ਅੰਦਰ ਸਾਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਹੈਗਾ, ਬਹੁਤ ਇਸ ਤਰ੍ਹਾਂ ਦੇ ਆ ਜਿੱਦਾਂ ਫਾਰਮਰ ਆ ਜਿੱਦਾਂ ਮੂੰਗੀ ਮਸਰ ਹੋ ਗਈ ਉਹ ਤੋਂ ਖੁੱਲ੍ਹੇ ਹੁੰਦੇ ਆ, ਫਾਰਮਰ ਤੋਂ ਕਹਿੰਦੇ ਫਾਰਮਰ ਪੈਕਿੰਗ ਵੱਲ ਨਹੀਂ ਜਾਂਦੇ ਜ਼ਿਆਦਾ, ਅਤੇ ਉਹਨਾਂ ਤੋਂ ਖੁੱਲ੍ਹੇ ਹੁੰਦੇ ਆ ਬੰਦੇ ਕਹਿੰਦੇ ਨਹੀਂ ਸਾਨੂੰ ਪੈਕਿੰਗ ਵਾਲੇ ਚਾਹੀਦੇ, ਪੈਕਿੰਗ ਨੂੰ ਹੀ ਕਰਨਾ, ਮਟੀਰੀਅਲ ਦਾ ਅੰਦਰਲਾ ਜਿਹੜਾ ਮਤਲਬ ਰਿਜ਼ਲਟ ਦਾ ਉਹਨੇ ਪ੍ਰੋਡਕਟ ਨੇ ਦੇਣੇ ਹੈਗੇ ਨਾ, ਪੈਕਿੰਗ ਨੇ ਨਹੀਂ ਨਾ ਦੇਣੇ ਹੈਗੇ। ਚਲੋ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਫਾਰਮਰ ਹੁਣ ਚਲੋ ਵਧੇਰੇ ਹੁਣ ਕੀ ਕਹਿੰਦੇ ਆ ਗਾਂਹ ਵਧੂ ਹੋ ਗਏ ਆ, ਹੌਲੀ ਹੌਲੀ ਪੈਕਿੰਗ ਵੱਲ ਨੂੰ ਵੀ ਜਾ ਰਹੇ ਆ, ਖੁਦ ਪ੍ਰੋਸੈਸਿੰਗ ਵਾਲੇ ਸਾਈਡ ਨੂੰ ਹੁਣ ਫਾਰਮਰ ਚੱਲ ਪਏ ਨੇ। ਅੱਛਾ ਸਰ, ਤੁਸੀਂ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਲੋਕਾਂ ਤੱਕ ਪੋਸ਼ਕ ਤੱਤ ਪਹੁੰਚਣੇ ਚਾਹੀਦੇ ਨੇ, ਤਾਂ ਕੀ ਔਰਗੈਨਿਕ ਸਾਰਾ ਕੁਝ ਹੋ ਰਿਹਾ ਆ ਕਿ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਜ਼ਰੂਰਤ ਪੈਂਦੀ ਹੀ ਹੈ? ਮੈਡਮ, ਡਰੈਗ ਆਪਾਂ ਮਤਲਬ ਕੋਸ਼ਿਸ਼ ਨਹੀਂ ਕਰੀਦੀ ਆਪਾਂ ਇਹਨਾਂ ਨੂੰ ਕੈਮੀਕਲ ਪਾਈਏ,
ਅਤੇ ਕਿਉਂਕਿ ਸਾਨੂੰ ਫੰਗਸ ਦੀ ਸਪਰੇਅ ਸਾਨੂੰ ਡਰੈਗਨ ਨੂੰ ਕਰਨੀ ਪੈਂਦੀ ਆ, ਬਾਕੀ ਆਪਾਂ ਜਿੰਨੀਆਂ ਸਬਜ਼ੀਆਂ ਵਗੈਰਾ ਹੈਗੀਆਂ ਸਾਨੂੰ ਕਿਤੇ ਲੋੜ ਨਹੀਂ ਪੈਂਦੀ ਹੈਗੀ ਇਹਨਾਂ ਨੂੰ ਸਪਰੇਅ ਕਰਨੇ। ਸਾਰੀ ਔਰਗੈਨਿਕ ਨੇ? ਨਹੀਂ ਮੈਡਮ, ਆਪਾਂ ਔਰਗੈਨਿਕ ਨਹੀਂ ਕਹਿ ਸਕਦੇ, ਕਿ ਕਹਿਣ ਦਾ ਮਤਲਬ ਕਿ ਅਸੀਂ ਇਹਨਾਂ ਨੂੰ ਨਾ ਤਾਂ ਕੈਮੀਕਲ ਹੀ ਰੱਖਿਆ ਵਾ, ਨਾ ਹੀ ਆਪਾਂ ਇਹਨਾਂ ਨੂੰ ਔਰਗੈਨਿਕ ਹੀ ਰੱਖਿਆ ਹੈਗਾ। ਮਤਲਬ ਅਸੀਂ ਜ਼ਰੂਰਤ ਨਹੀਂ, ਸਾਨੂੰ ਹਾਲੇ ਤਾਂ ਇੰਨੀ ਜ਼ਰੂਰਤ ਪਈ ਹੈਗੀ ਆਪਾਂ ਇਹਨਾਂ ਨੂੰ ਕੈਮੀਕਲ ਟ੍ਰੀਟਮੈਂਟ ਦੇਈਏ, ਅਤੇ ਤਾਂ ਕਰਕੇ ਕਿਉਂਕਿ ਆਪਾਂ ਟਰੈਪ ਵਗੈਰਾ ਲਗਾਈ ਰੱਖੀ ਦੇ ਆ, ਕਿ ਸੁੰਡੀ ਵਗੈਰਾ ਦੀ ਸਾਨੂੰ ਪ੍ਰੋਬਲਮ ਆਉਂਦੀ ਨਹੀਂ, ਕਿਉਂਕਿ ਮੋਸਟਲੀ ਆਪਾਂ ਸਪਰੇਆਂ ਕਦੋਂ ਕਰੀਦੀਆਂ ਜਦੋਂ ਸੁੰਡੀ ਸਾਨੂੰ ਕੀੜੇ ਮਕੌੜੇ ਸਾਡੇ ਫਾਰਮ ਦੇ ਵਿੱਚ ਆ ਜਾਂਦੇ ਹੈਗੇ, ਅਤੇ ਜਦੋਂ ਆਪਾਂ ਟਰੈਪ ਇੰਪਲੀਮੈਂਟ ਕਰ ਦਿੰਦੇ ਹਾਂ ਕਿ ਕੀੜੇ ਮਕੌੜੇ ਦੀ ਜਿਹੜੀ ਸਾਨੂੰ ਪ੍ਰੋਬਲਮ ਹੈਗੀ ਆ ਉਹ ਜ਼ੀਰੋ ਹੀ ਹੋ ਜਾਂਦੀ ਹੈਗੀ ਆ। ਮਤਲਬ ਹਰ ਫਸਲ ਦੇ ਹਿਸਾਬ ਨਾਲ ਸਾਨੂੰ ਅਲੱਗ ਅਲੱਗ ਟਰੈਪ ਇੰਪਲੀਮੈਂਟ ਕਰਨੇ ਪੈਂਦੇ ਨੇ। ਹਾਂਜੀ। ਅਤੇ ਸਰ ਮੈਂ ਜਦੋਂ ਤੁਹਾਡਾ ਸਰਚ ਕਰ ਰਹੀ ਸੀ ਨਾ, ਉਹਦੇ ਵਿੱਚ ਬਹੁਤ ਸਾਰੀਆਂ ਨਾ ਹੋਰ ਵੀ ਪ੍ਰੋਡਕਟ ਆ ਰਹੇ ਸੀਗੇ, ਜਿੱਦਾਂ ਹਲਦੀ ਆ ਰਹੀ ਸੀਗੀ, ਇੱਕ ਡਰੈਗਨ ਫਰੂਟ ਦੀ ਜੈਮ ਲਿਖਿਆ ਹੋਇਆ ਸੀ ਉਹਦੇ 'ਤੇ, ਇਹ ਕਿਵੇਂ ਤੁਸੀਂ ਉਹ ਸਾਰੇ ਚੀਜ਼ਾਂ ਪ੍ਰੋਸੈਸ ਵੀ ਕਰਦੇ ਹੋਗੇ? ਨਹੀਂ ਮੈਡਮ, ਜਿੱਦਾਂ ਹੁਣ ਆਪਾਂ ਸਟਾਰਟਿੰਗ ਕੀਤੀ ਸੀ ਡਰੈਗਨ ਤੋਂ, ਅਤੇ ਅਸੀਂ ਡਰੈਗਨ ਦਾ ਜਿੱਦਾਂ ਜੈਮ ਔਰ ਹੋਰ ਇਹਦੇ ਅਲਟਰਨੇਟਿਵ ਆਪਾਂ ਮਤਲਬ ਟੋਲ ਰਹੇ ਹਾਂ, ਆਪਾਂ ਕੁਛ ਸੈਂਪਲ ਵੀ ਟਰਾਈ ਕੀਤੇ ਹੈਗੇ ਡਰੈਗਨ ਦੇ, ਬਟ ਕਿਤੇ ਨਾ ਕਿਤੇ ਸਾਨੂੰ ਟਾਈਮ ਦਾ ਜਿਹੜਾ ਕਹਿੰਦੇ ਹੁਣ, ਕਿਉਂਕਿ ਇਹਦੀ ਪ੍ਰੋਡਕਸ਼ਨ ਜਦੋਂ ਆ ਜਾਂਦੀ ਥੋੜ੍ਹੀ ਜਿਹੀ ਟੈਨਸ਼ਨ ਜ਼ਿਆਦਾ ਹੋ ਜਾਂਦੀ, ਉਸ ਕਰਕੇ ਉਹ ਹਲੇ ਆਪਾਂ ਥੋੜ੍ਹਾ ਜਿਹਾ ਹੋਲਡ ਛੱਡਿਆ ਹੋਇਆ ਵਾ। ਡਿਮਾਂਡ ਹੈਗੀ ਹੁੰਦੀ? ਹਾਂਜੀ ਮੈਡਮ, ਕੁਛ ਬੰਦੇ ਹੈਗੇ ਆ ਜਿਨ੍ਹਾਂ ਨੇ ਇੰਟਰਸਟ ਦਿਖਾਇਆ ਹੈਗਾ, ਪਰ ਸਾਡੇ ਤੋਂ ਖੁਦ ਹੀ ਟਾਈਮ ਹੈ ਨਹੀਂ ਹਲੇ ਕਿ ਆਪਾਂ ਉਹਨਾਂ ਦੀ ਡਿਮਾਂਡ ਪੂਰੀ ਕਰ ਸਕੀਏ। ਹਾਂਜੀ। ਅੱਛਾ, ਤੇ ਤੁਸੀਂ ਸਾਰਾ ਕੁਝ ਆਪੇ ਹੀ ਮੈਨੇਜ ਕਰ ਰਹੇ ਹੋ ਜਾਂ ਲੇਬਰ ਵੀ ਨਾਲ ਰੱਖੀ ਹੋਈ ਹੈ, ਜਾਂ ਕੋਈ ਹੈਲਪ ਕਰਨ ਦੇ ਲਈ ਤੁਸੀਂ, ਕਿਉਂਕਿ ਇਸ ਨੂੰ ਸਾਰੇ ਫਾਰਮ ਨੂੰ ਸਾਂਭਣਾ ਵੀ ਹੁੰਦਾ ਆ? ਮੈਡਮ ਜਿੱਦਾਂ ਮੇਰੇ ਫਾਦਰ ਸਾਹਿਬ ਹੈ, ਜਿੱਦਾਂ ਮੇਰੀ ਵਾਈਫ ਹੈਗੀ ਹੈ, ਅਤੇ ਜੇ ਲੋੜ ਪਵੇ ਤਾਂ ਅਸੀਂ ਦਿਹਾੜੀਦਾਰ ਨੂੰ ਗੋਡੀ ਗਾਡੀ ਵਾਸਤੇ, ਗੋਡੀ ਵਾਸਤੇ ਸਾਨੂੰ ਦਿਹਾੜੀਦਾਰ ਦੀ ਲੋੜ ਪੈਂਦੀ ਹੈਗੀ ਹੈ, ਬਾਕੀ ਆਪਾਂ ਲਗਭਗ ਸਾਰਾ ਕੁਛ ਆਪ ਹੀ ਮੈਨੇਜ ਕਰ ਲੈਂਦੇ ਹੈਗੇ। ਹਾਂਜੀ। ਤਾਂ ਸਰ ਜਿੱਦਾਂ ਮੈਂ ਇੰਟਰਵਿਊ ਦੇ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਕਿ ਤੁਸੀਂ 7 ਸਾਲ ਬਾਹਰ ਲਗਾਏ ਹੋਏ ਨੇ ਵਿਦੇਸ਼ ਤੋਂ ਆਏ ਸੀਗੇ, ਤਾਂ ਕਿਵੇਂ ਉਦੋਂ ਹੀ ਪਲੈਨਿੰਗ ਹੋ ਗਈ ਸੀਗੀ, ਜਾਂ ਫਿਰ ਤੁਸੀਂ ਜਦੋਂ ਵਾਪਸ ਆਏ ਤਾਂ ਉਦੋਂ ਸੋਚਿਆ ਕਿ ਹਾਂ ਪਿਤਾ ਪੁਰਖੀ ਕਿੱਤਾ ਹੈਗਾ ਆ ਅਤੇ ਉਸਨੂੰ ਸ਼ੁਰੂ ਕਰ ਲਿਆ ਜਾਵੇ? ਨਹੀਂ ਮੈਡਮ, ਪਲੈਨਿੰਗ ਤਾਂ ਵੈਸੇ 1.5-2 ਸਾਲ ਪਹਿਲਾਂ ਦੀ ਸੀ, ਕੋਵਿਡ ਤੋਂ ਪਹਿਲਾਂ ਦੀ ਸੀਗੀ। ਅੱਛਾ। ਅਤੇ ਕੋਵਿਡ ਤੋਂ ਪਹਿਲਾਂ ਹੀ ਸਟਾਰਟ ਕਰ ਲੈਣਾ ਸੀ, ਬਟ ਜਦੋਂ ਮੈਂ ਛੁੱਟੀ ਜਾਣਾ ਸੀਗਾ ਅਤੇ ਲੋਕਡਾਊਨ ਲੱਗ ਗਿਆ, ਫਲਾਈਟਾਂ ਵਗੈਰਾ ਸਭ ਕੈਂਸਲ ਹੋ ਗਈਆਂ, ਅਤੇ ਫਿਰ ਕਰਕੇ ਸਾਨੂੰ 1.5-1.5 ਸਾਲ ਸਾਨੂੰ ਥੋੜ੍ਹਾ ਜਿਹਾ ਪਲਾਨਿੰਗ ਸਾਡੀ ਹੋਲਡ ਹੋ ਗਈ। ਤਾਂ ਫਿਰ ਜਦੋਂ ਕੋਵਿਡ ਐਨ ਨੋਰਮਲ ਹੋਇਆ, ਸਾਰਾ ਕੁਛ ਫਲਾਈਟਾਂ ਵਗੈਰਾ ਚਾਲੂ ਹੋਈਆਂ, ਫਿਰ ਉਸ ਤੋਂ ਬਾਅਦ ਛੁੱਟੀ ਆਇਆ, ਤਾਂ ਉਸ ਤੋਂ ਪਹਿਲਾਂ ਇਹਨੂੰ ਮੈਂ ਸਾਰਾ ਕੁਛ ਸੈਟਅਪ ਕੀਤਾ, ਫਿਰ ਬਾਕੀ ਡਰੇਪ ਔਰ ਜਿਹੜੀ ਫੈਂਸਿੰਗ ਵਗੈਰਾ ਫਿਰ ਮੈਂ ਖੁਦ ਕਰਾ ਕੇ ਗਿਆ, ਅਤੇ ਹੁਣ ਫਿਰ 1.5-2 ਸਾਲ ਹੋ ਗਿਆ, ਫਿਰ ਮੈਂ ਸੋਚਿਆ ਹੁਣ ਵੀ ਆਪਣੇ ਵਾਪਸੀ ਕੀਤੀ ਜਾਵੇ, ਅਤੇ ਫਿਰ ਮੈਂ ਕਿਹਾ ਹੁਣ ਪ੍ਰੋਡਕਸ਼ਨ ਵਧੀਆ ਆ ਜਾਣੀ ਹੈਗੀ ਇਸ ਵਾਰੀ, ਔਰ ਮੇਰੇ ਫਾਦਰ ਸਾਹਿਬ ਥੋੜ੍ਹੇ ਏਜਡ ਨੇ ਤਾਂ ਉਹਨਾਂ ਨੂੰ ਵੀ ਦਿੱਕਤ ਆਉਣੀ ਹੈਗੀ, ਕਿਉਂਕਿ ਜੇ ਆਪਾਂ ਮੈਂ ਨਾ ਵੀ ਆਉਂਦਾ ਤਾਂ ਜਿੰਨੀ ਪ੍ਰੋਡਕਸ਼ਨ ਆਈ ਆ ਤਾਂ ਥੋੜ੍ਹੀ ਦਿੱਕਤ ਆਉਣੀ ਸੀਗੀ ਉਹਨਾਂ ਨੂੰ ਵੀ। ਹਾਂਜੀ। ਤਾਂ ਸਰ ਤੁਸੀਂ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਓਮਾਨ ਵੀ ਰਹੇ, ਕਤਰ ਵੀ ਰਹੇ, ਹੈ ਨਾ, ਉੱਥੋਂ ਦੀ ਤੁਸੀਂ ਹੁਣ ਵਾਪਸ ਆ ਚੁੱਕੇ ਹੋ, 7 ਸਾਲ ਮੇਰੇ ਖਿਆਲ ਨਾਲ ਤੁਸੀਂ ਬਾਹਰ ਜੋਬ ਕੀਤੀ, ਤਾਂ ਤੁਸੀਂ ਸਟੱਡੀ ਵੀ ਇਸ ਦੇ ਰਿਲੇਟਡ ਕੀਤੀ ਹੋਈ ਸੀ ਫਾਰਮਿੰਗ ਦੀ, ਜਾਂ ਉੱਥੇ ਵੀ ਫਾਰਮਿੰਗ ਦੇ ਰਿਲੇਟਡ ਹੀ ਕੰਮ ਕਰਦੇ ਸੀਗੇ? ਨਹੀਂ ਮੈਡਮ, ਬਾਈ ਪ੍ਰੋਫੈਸ਼ਨ ਮੈਂ ਵੈਸੇ ਸਿਵਲ ਇੰਜੀਨੀਅਰ ਹਾਂ, ਅਤੇ ਜਿੰਨੇ ਕਿ ਮੈਂ 10-15 ਸਾਲ ਇੰਡੀਆ ਵੀ ਕੰਮ ਕੀਤਾ ਔਰ 7-8 ਸਾਲ ਬਾਹਰ ਵੀ ਕੀਤਾ ਹੈਗਾ, ਮਤਲਬ ਪੂਰੀ ਮੇਰੀ ਜਿਹੜੀ ਸਟੱਡੀ ਹੈਗੀ ਆ ਉਹ ਐਜ ਏ ਸਿਵਲ ਇੰਜੀਨੀਅਰ ਹੀ ਸੀਗੀ, ਅਤੇ ਉਹਦੇ ਵਾਸਤੇ ਸੀਗੀ। ਇਹਦੇ ਵਾਸਤੇ ਤਾਂ ਮਤਲਬ ਜੇ ਫਾਰਮਿੰਗ ਦੀ ਗੱਲ ਕਰੀਏ ਤਾਂ ਜਿੱਦਾਂ ਡੈਡੀ ਹੁਣੇ ਕੰਮ ਕਰਦੇ ਹੁੰਦੇ ਸੀਗੇ, ਮਤਲਬ ਕਿਉਂਕਿ ਉਹਨਾਂ ਦੀ ਸਾਰੀ ਜ਼ਿੰਦਗੀ ਨਿਕਲ ਗਈ ਕੰਮ ਕਰਦਿਆਂ ਦੀ, ਖੇਤੀਬਾੜੀ ਦੀ, ਅਤੇ ਉਹਨਾਂ ਤੋਂ ਹੀ ਆਪਾਂ ਜਿੱਦਾਂ ਛੋਟੇ ਹੁੰਦੇ ਕੰਮ ਕਰਦੇ ਹੁੰਦੇ, ਉਹੀ ਥੋੜ੍ਹਾ ਬਹੁਤਾ ਜਿਹੜਾ ਸਾਨੂੰ ਇੰਟਰਸਟ ਸੀਗਾ, ਉਹੀ ਫਿਰ ਇੰਟਰਸਟ ਨੂੰ ਅਸੀਂ ਹੁਣ ਆਪਣਾ ਜਿਹੜਾ ਦੁਬਾਰਾ ਫਿਰ ਕੀਤਾ ਅਪਣਾ ਲਿਆ ਹੈਗਾ ਵਾ। ਹਾਂਜੀ। ਅੱਛਾ, ਤੇ ਪਹਿਲਾਂ ਤੁਸੀਂ ਜਿੱਦਾਂ ਕਿਹਾ ਕਿ 2.5 ਸਾਲ ਹੋਏ ਨੇ ਡਰੈਗਨ ਫਾਰਮਿੰਗ ਕੀਤਾ, ਤੇ ਉਸ ਤੋਂ ਪਹਿਲਾਂ ਤੁਸੀਂ ਕੀ ਬੀਜਦੇ ਹੁੰਦੇ ਸੀਗੇ ਉੱਥੇ? ਮੈਡਮ ਪਹਿਲਾਂ ਵੀ ਇੱਥੇ ਜਿੱਦਾਂ ਕਣਕ ਵਗੈਰਾ ਲਾ ਦਈਦੀ ਸੀ, ਉਸ ਤੋਂ ਪਹਿਲਾਂ ਆਪਾਂ ਸਫੇਦਾ ਲਾਇਆ ਸੀਗਾ, ਫਿਰ ਇਹਨੂੰ ਸਫੇਦਾ ਅਸੀਂ ਕਟਵਾਇਆ, ਫਿਰ ਇਹਨੂੰ ਫਾਰਮ ਨੂੰ
ਲੈਵਲ ਲੂਵਲ ਕਰਵਾਇਆ ਤੇ ਉਸ ਤੋਂ ਬਾਅਦ ਫਿਰ ਅਸੀਂ ਡਰੈਗਨ ਲਾਇਆ ਹੈਗਾ ਤੇ ਚਲੋ ਹੁਣ ਵਧੀਆ ਹੈਗਾ ਇਨਕਮ ਵੀ ਜਨਰੇਟ ਹੋਣੀ ਚਾਲੂ ਹੋ ਗਈ ਹੈ ਤੇ ਆਉਣ ਵਾਲੇ ਸਾਲਾਂ 'ਚ ਮੈਨੂੰ ਉਮੀਦ ਹੈਗੀ ਹੈ ਇੱਕ ਵਧੀਆ ਰਿਜ਼ਲਟ ਆਉਣਗੇ। ਅੱਛਾ ਤੁਸੀਂ ਵਿਦੇਸ਼ਾਂ ਦੇ ਵਿੱਚ ਕਦੇ ਦੇਖਿਆ ਸੀ ਉੱਥੇ ਇੱਥੇ ਕਿਸ ਤਰੀਕੇ ਦੀ ਖੇਤੀਬਾੜੀ ਹੁੰਦੀ ਹੈ? ਕਿਉਂਕਿ ਆਪਾਂ ਕਈ ਵਾਰ ਉੱਥੋਂ ਵੀ ਆਈਡੀਆ ਲੈ ਲੈਂਦੇ ਨੇ ਕਿ ਹਾਂ ਇੱਥੇ ਆ ਚੱਲਦਾ ਆ, ਅਸੀਂ ਵੀ ਆਪਣੇ ਉੱਧਰ ਜਾ ਕੇ ਕਰੀਏ, ਤਾਂ ਇਸ ਤਰੀਕੇ ਦਾ ਵੀ ਕਦੇ ਸੀਗਾ? ਨਹੀਂ ਮੈਡਮ, ਜਿਹੜੇ ਆਪਣੇ ਜਿੱਦਾਂ ਗਲਫ ਕੰਟਰੀਆਂ ਹੈਗੀਆਂ ਨਾ ਉਹਨਾਂ ਦੇ ਵਿੱਚ ਜ਼ਿਆਦਾਤਰ ਉਹ ਪੋਲੀ ਹਾਊਸ ਦੇ ਵਿੱਚ ਹੀ ਕਰਦੇ ਹੈਗੇ ਆ, ਔਰ ਮਤਲਬ ਕੁਛ ਹੀ ਇਹ ਰਕਬਾ ਹੈਗਾ ਉਹਨਾਂ ਦਾ, ਜਿੱਦਾਂ ਮੈਨੂੰ ਲੱਗਦਾ ਕਿ 2-4% ਹੀ ਹੋਊਗਾ ਪੂਰੀ ਕੰਟਰੀ ਦਾ, ਕਿਉਂਕਿ ਕੰਟਰੀਆਂ ਵੀ ਛੋਟੀਆਂ ਹੈਗੀਆਂ ਅਤੇ ਪੋਲੀ ਹਾਊਸ ਦੇ ਵਿੱਚ ਜ਼ਿਆਦਾ ਉੱਥੇ ਫਾਰਮਿੰਗ ਹੁੰਦੀ ਹੈਗੀ ਆ, ਔਰ ਜਿੰਨਾ ਕੁ ਓਪਨ ਹੁੰਦੀ ਹੈਗੀ ਆ ਓਪਨ ਦੇ ਵਿੱਚ ਉਹ ਜਿੱਦਾਂ ਬੱਕਰੀਆਂ ਬੁੱਕਰੀਆਂ ਵਾਸਤੇ ਘਾਹ ਵਗੈਰਾ ਉਹੀ ਚੀਜ਼ਾਂ ਲੱਗਦੀਆਂ ਹੈਗੀਆਂ, ਅਤੇ ਬਾਕੀ ਜਿੰਨੀਆਂ ਫਸਲਾਂ ਔਰ ਫਰੂਟ ਵਗੈਰਾ ਉਹ ਸਾਰੇ ਇੰਪੋਰਟ ਹੀ ਕਰਵਾਉਂਦੇ ਹੈਗੇ ਆ ਦੂਸਰੀਆਂ ਕੰਟਰੀਆਂ ਤੋਂ। ਅੱਛਾ ਸਰ, ਫਿਰ ਤੁਸੀਂ ਡਰੈਗਨ ਫਾਰਮਿੰਗ ਦਾ ਕਿਵੇਂ ਸੋਚਿਆ ਕਿ ਹਾਂ ਨਹੀਂ ਹੁਣ ਜੇ ਮੈਂ ਵਾਪਸ ਆਵਾਂ, ਕਿਉਂਕਿ ਪਹਿਲਾਂ ਤਾਂ ਤੁਹਾਡੇ ਜਿਹੜੇ ਪੁਰਾਣੇ ਰਿਵਾਇਤੀ ਖੇਤੀ ਹੁੰਦੇ ਸੀ ਉਹੀ ਕਰ ਰਹੇ ਸੀਗੇ, ਫਿਰ ਤੁਸੀਂ ਸੋਚਿਆ ਕਿ ਕਿਵੇਂ ਸੋਚਿਆ ਕਿ ਕੁਝ ਹਟ ਕੇ ਕੀਤਾ ਜਾਵੇ ਤਾਂ ਕਿ ਪਰਿਆਵਰਨ ਵੀ ਬਚਿਆ ਰਹੇ, ਇਨਵਾਇਰਮੈਂਟ ਬਚੀ ਰਹੇ ਅਤੇ ਫਾਇਦਾ ਵੀ ਹੁੰਦਾ ਰਹੇ? ਜਦੋਂ ਕਿ ਮੈਡਮ ਇਹ ਡਰੈਗਨ ਦੀ ਸਾਡੇ ਵਿਚਾਰ ਆਇਆ ਸੀ ਨਾ, ਤਾਂ ਯੂਟਿਊਬ ਤੋਂ ਇੱਦਾਂ ਹੀ ਆਪਾਂ ਵੀਡੀਓ ਵਗੈਰਾ, ਕਿਉਂਕਿ ਉਦੋਂ ਇੱਕ ਲੋਕਡਾਊਨ ਹੁੰਦਾ ਸੀਗਾ, ਇੱਕ ਜ਼ਿਆਦਾ ਸਾਰੇ ਬੰਦੇ ਸੋਸ਼ਲ ਮੀਡੀਆ ਚਲਾਉਂਦੇ ਹੁੰਦੇ ਸੀ ਖਬਰਾਂ ਖੁਰਾਂ, ਅਤੇ ਇਹ ਆਪਾਂ ਖੇਤੀ ਦੇਖੀ ਸੀਗੀ ਅਤੇ ਉਸ ਵੇਲੇ ਇਹ ਨਵੀਂ ਨਵੀਂ ਸੀਗੀ ਔਰ ਵਧੀਆ ਚੱਲ ਰਹੀ ਸੀਗੀ। ਚਲੋ ਵਧੀਆ ਤਾਂ ਹੁਣ ਵੀ ਚੱਲ ਰਹੀ ਆ, ਡਿਮਾਂਡ ਤਾਂ ਹੁਣ ਵੀ ਹੈਗੀ ਆ, ਅਤੇ ਫਿਰ ਮੈਂ ਸਟੱਡੀ ਕੀਤੀ ਉਹਦੇ ਹੌਲੀ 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 ਵੀਡੀਓ ਵਗੈਰਾ ਦੇਖਦੇ ਦੇਖਦੇ, ਫਿਰ ਮੈਂ ਸੋਚਿਆ ਕਿ ਇਹ ਕੀਤੀ ਜਾਵੇ। ਇੱਕ ਤਾਂ ਹੈਗੀ ਨਵੀਂ ਖੇਤੀ ਹੈਗੀ ਆ ਔਰ ਕੀਤੀ ਜਾ ਸਕਦੀ ਹੈਗੀ ਆ, ਅਤੇ ਫਿਰ ਉੱਥੋਂ ਹੀ ਪਲੈਨਿੰਗ ਕੀਤੀ ਆ, ਸਾਰਾ ਕੁਛ ਅਰੇਂਜਮੈਂਟ ਕੀਤਾ, ਬੂਟੇ ਪੌਦੇ ਔਰ ਪਿੱਲਰਸ ਵਗੈਰਾ ਮੰਗਾ ਕੇ, ਤਾਂ ਫਿਰ ਅਸੀਂ ਇਹਦੀ ਫਾਰਮਿੰਗ ਸ਼ੁਰੂ ਕੀਤੀ। ਅੱਛਾ, ਵਿਦੇਸ਼ ਤੋਂ ਆਉਣਾ ਤੁਹਾਡਾ ਆਪਣਾ ਕਿ ਪਿੰਡ ਵੱਲ ਖਿੱਚ ਸੀਗੀ ਕਿ ਹਾਂ ਆਪਣੇ ਘਰ ਦੇ ਵਿੱਚ ਕੀਤੀ ਜਾਵੇ, ਪਰਿਵਾਰ ਨਾਲ ਰਿਹਾ ਜਾਵੇ, ਜਾਂ ਫਿਰ ਉੱਦਾਂ ਹੀ ਤੁਹਾਡਾ ਕੋਈ ਉਸ ਤਰੀਕੇ ਦਾ ਪਲਾਨ ਸੀਗਾ ਕਿ ਹਾਂ ਹੁਣ ਵਾਪਸ ਪਰਤਣਾ ਹੀ ਹੈ? ਨਹੀਂ ਮੈਡਮ, ਮੈਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰਾ ਜਿਹੜਾ ਬਾਹਰ ਮਤਲਬ ਜਾਣ ਦਾ ਸੀਗਾ ਕਿ ਖਾਲੀ ਮਤਲਬ ਜ਼ਿਆਦਾ ਲੰਬਾ ਟਾਈਮ ਨਹੀਂ ਬਾਹਰ ਰਹਿਣ ਦਾ ਸੀਗਾ, ਕਿ ਥੋੜ੍ਹਾ ਜਿਹਾ ਸੈਟਅਪ ਕੀਤਾ ਜਾਵੇ ਆਪਣਾ ਇੱਧਰ, ਕਿਉਂਕਿ ਪੈਸਾ ਵਗੈਰਾ ਇਕੱਠਾ ਕਰੋ, ਆਪਣਾ ਸੈਟਅਪ ਬਣਾਓ, ਬਸ ਆਪਣਾ ਉਹਨੂੰ ਬਾਅਦ 'ਚੋਂ ਮਲਟੀਪਲਾਈ ਕਰਦੇ ਰਹੋ ਜਾਂ ਆਪਣੇ ਐਸੈਟ ਬਣਾਉਂਦੇ ਰਹੋ, ਤਾਂ ਮੇਰਾ ਫੋਕਸ ਉਹੀ ਸੀਗਾ। 4-5 ਸਾਲ ਲਾਏ, ਚਲੋ ਮੈਂ ਦੇਖਿਆ ਕਿ ਹੁਣ ਬਈ ਜਿੰਨਾ ਕੁ ਆਪਾਂ ਉੱਥੇ ਕਮਾਉਂਦੇ ਹੈਗੇ ਹਾਂ ਉਨਾ ਕੁ ਆਪਾਂ ਇੱਥੇ ਕਮਾ ਲੈਣਾ ਹੈਗਾ ਆਰਾਮ ਦੇ ਨਾਲ, ਅਤੇ ਫਿਰ ਨਾਲ ਫੈਮਿਲੀ ਦੇ ਨਾਲ ਰਹਿਣਾ, ਔਰ ਫਾਦਰ ਸਾਹਿਬ ਮੇਰੇ ਉੱਦਾਂ ਬਜ਼ੁਰਗ ਹੈਗੇ ਹੁਣ, ਅਤੇ ਕੰਮ ਕਾਰ ਉਹਨਾਂ ਤੋਂ ਪਹਿਲਾਂ ਵਾਂਗੂ ਨਹੀਂ ਹੁੰਦਾ ਹੈਗਾ, ਤਾਂ ਕਰਕੇ ਫਿਰ ਮੈਂ ਇਹ ਦੋਨੇ ਡਿਸੀਜਨ ਲਏ ਕਿ ਫੈਮਿਲੀ ਦੇ ਨਾਲ ਵੀ ਰਿਹਾ ਜਾਵੇ ਔਰ ਫਾਦਰ ਸਾਹਿਬ ਦੀ ਵੀ ਹੁਣ ਹੈਲਪ ਦੀ ਜ਼ਰੂਰਤ ਹੈਗੀ ਆ, ਤਾਂ ਕਰਕੇ ਫਿਰ ਮੈਂ ਇੰਡੀਆ ਦਾ ਰੁਖ ਕੀਤਾ ਸੀ। ਤਾਂ ਸਰ ਆਖਿਰ ਦੇ ਵਿੱਚ ਮੇਰਾ ਇਹੀ ਸਵਾਲ ਹੈ ਕਿ ਜਿਹੜੇ ਬਾਕੀ ਹੋਰ ਕਿਸਾਨ ਹੈਗੇ ਨੇ ਉਹਨਾਂ ਨੂੰ ਕਿਸ ਤਰੀਕੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਾਰਮਿੰਗ ਨੂੰ ਲੈ ਕੇ, ਖਾਸ ਕਰਕੇ ਉਹ ਫਸਲੀ ਚੱਕਰ 'ਚੋਂ ਨਿਕਲਣ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਨੋਖੇ ਢੰਗ ਦੇ ਕਰਨ ਤਾਂ ਕਿ ਉਹਨਾਂ ਨੂੰ ਵੀ ਫਾਇਦਾ ਹੁੰਦਾ ਰਹੇ? ਇਹ ਹਾਂਜੀ, ਮੇਰਾ ਇਹੀ ਸੰਦੇਸ਼ ਹੈ ਜੀ, ਜੇ ਤਾਂ ਡਰੈਗਨ ਦੀ ਕਰਨੀ ਹੈਗੀ ਅਤੇ ਡਰੈਗਨ ਦੀ ਫਿਰ ਵਰਾਇਟੀ ਔਰ ਜਿਹੜੀ ਜਗ੍ਹਾ ਦੀ ਚੋਣ ਆ ਉਹ ਤਾਂ ਵਧੀਆ ਤਰੀਕੇ ਨਾਲ ਕਰਨ, ਕਿ ਕਿਸੇ ਦੇ ਵੀ ਭੁਲੇਚੇ 'ਚ ਆਣ ਕੇ ਗਲਤ ਵਰਾਇਟੀ ਨਾ ਲਾਈ ਜਾਵੇ, ਔਰ ਵਧੀਆ ਤਰੀਕੇ ਨਾਲ ਮਿਹਨਤ ਨਾਲ ਕੀਤਾ ਜਾਵੇ, ਕਿ ਇਹ ਨਹੀਂ ਕਿ ਉਹਨੇ ਲਾਇਆ ਵਾ ਤਾਂ ਮੈਂ ਵੀ ਲਾ ਲੈਣਾ ਹੈਗਾ, ਕਿਉਂਕਿ ਮਿਹਨਤ ਬਹੁਤ ਆਉਂਦੀ ਹੈਗੀ ਆ, ਜੇ ਮਿਹਨਤ ਨਹੀਂ ਕਰ ਸਕਦੇ ਤਾਂ ਨਾ ਲਾਇਓ ਇਹਨੂੰ, ਮੈਂ ਇਹੀ ਕਹਿੰਦਾ ਹੈਗਾ ਵਾ। ਅਤੇ ਔਰ ਮਾਰਕੀਟ ਵੀ ਜਿਹੜੀ ਹੈਗੀ ਇਹਦੀ ਖੁਦ ਹੀ ਕਰਨੀ ਪੈਣੀ ਹੈਗੀ, ਹਲੇ ਮੰਡੀਆਂ ਦੇ ਵਿੱਚ ਜੇ ਕਹਿ ਦਈਏ ਆਪਾਂ ਲੈ ਕੇ ਜਾਈਏ ਤਾਂ ਮੰਡੀ ਦੇ ਵਿੱਚ ਉਨੀ ਡਿਮਾਂਡ ਹੈ ਨਹੀਂ ਹੋ, ਕਿ ਜੇ ਆਪਾਂ ਆਪ ਕਰਾਂਗੇ ਇੱਕ ਤਾਂ 4 ਪੈਸੇ ਵੱਧ ਆਉਣਗੇ ਔਰ ਸਾਡਾ ਜਿਹੜਾ ਇੱਕ ਨੈੱਟਵਰਕ ਹੈਗਾ ਵਾ ਉਹ ਵੀ ਸਾਡਾ ਬਣ ਜਾਣਾ ਹੈਗਾ। ਅਤੇ ਬਾਕੀ ਜੇ ਬੰਦਿਆਂ ਨੇ ਡਰੈਗਨ ਨਹੀਂ ਲਾ ਸਕਦਾ ਵਾ, ਦੂਸਰੇ ਬਾਗਬਾਨੀ ਵਾਲੀਆਂ ਕਾਫੀ ਬਾਗਬਾਨੀ ਦੇ ਵਿੱਚ ਹੈਗੀਆਂ ਆਪਸ਼ਨ, ਅਮਰੂਦ ਹੈਗਾ ਵਾ ਔਰ ਕਿੰਨੂ ਵਗੈਰਾ ਆਵਾਕਾਡੋ, ਮਤਲਬ ਕਈ ਚੀਜ਼ਾਂ ਹੈਗੀਆਂ, ਆਪਾਂ ਬਹੁਤ ਕੁਛ ਲਗਾ ਸਕਦੇ ਹੈਗੇ ਹਾਂ, ਜ਼ਰੂਰੀ ਨਹੀਂ ਇਹੀ ਲਾਉਣਾ ਹੈਗਾ, ਜਾਂ ਆਪਾਂ ਜ਼ਰੂਰੀ ਨਹੀਂ ਹੈਗਾ ਤਾਂ ਕਿੰਨੂ ਹੀ ਲਾਉਣਾ ਹੈਗਾ,
ਹਰ ਹਰ ਚੀਜ਼ ਲਗਾਈ ਜਾ ਸਕਦੀ, ਬਸ ਮਿਹਨਤ ਮੰਗਦੀ ਹਰ ਚੀਜ਼। ਹਾਂਜੀ ਹਾਂਜੀ, ਚਲੋ ਠੀਕ ਹੈ ਮੈਡਮ, ਤੁਹਾਡੀ ਪੂਰੀ ਟੀਮ ਦਾ ਆਉਣ 'ਤੇ ਬਹੁਤ ਬਹੁਤ ਧੰਨਵਾਦ। ਠੀਕ ਹੈ, ਤਾਂ ਇੰਜੀਨੀਅਰ ਧਰਮਪਾਲ ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਆਪਣੇ ਫਾਰਮ ਹਾਊਸ ਦੀਆਂ ਸਾਰੀਆਂ ਫਸਲਾਂ ਵਿਖਾਈਆਂ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਕਈ ਤਰੀਕੇ ਦੀਆਂ ਫਸਲਾਂ ਇੱਕੋ ਹੀ ਖੇਤ ਦੇ ਵਿੱਚ ਲਗਾਈਆਂ ਹੋਈਆਂ ਨੇ, ਅਤੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਤੁਸੀਂ ਇੱਕ ਖੇਤ ਦੇ ਵਿੱਚ ਕਈ ਸਾਰੀਆਂ ਫਸਲਾਂ ਲਗਾ ਸਕਦੇ ਹੋ ਅਤੇ ਇਸਦੇ ਨਾਲ ਨਾਲ ਆਪਣੀ ਮਾਰਕੀਟਿੰਗ ਕਿਵੇਂ ਕਰ ਸਕਦੇ ਹੋ। ਕੈਮਰਾਮੈਨ ਰਵਿੰਦਰ ਦੇ ਨਾਲ ਅੰਚਲ ਚੱਡਾ, ਟੀ ਵੀ ਪੰਜਾਬ, ਹੁਸ਼ਿਆਰਪੁਰ।